की कारण होया कि ओंटारियो की ब्रैम्पटन दे विच अलगोमा यूनिवर्सिटी के सामने जाके टेंट कढ़ना पिया। एक कोर्स हैगा आई टी का ग्रैजुएशन का, उस कोर्स दे विच एक सबजैक्ट हैगा टेक्निक्स ऑफ सिस्टम एनालिस्ट, उहदे विच लगभग 400 स्टूडेंट जिहड़े हैगे ने ते उस उहदे विचों 132 स्टूडेंट यूनिवर्सिटी ने थोक दे विच फेल कीते। इतने पढ़ते नहीं, घट मेहनती है, नलायक बच्चे हैं, इंग्लिश इन्हों प्रोपर नहीं आती, ये एलीगेशन लाए बन गया कि फेल नू पास कराने का मसला। पर साड़ी ऑर्गेनाइजेशन कदे भी फेल नू पास कराने नहीं, नहीं लड़ती। असी उत्थे छानबीन की जाके उत्थे देखा है कि जिहड़ा उन्हां दा सिस्टम आ वो इन्ना कमजोर आ, उहदे विच इन्नियां खामियां ने कि पूरे एक साल का ग्रेडिंग सिस्टम इस हिसाब नाल सैट किया उन्होंने कि जिहदे विच बच्चे ने फेल होना ही होना सी। प्रोफेसर का बिहेवियर देखिया, वह सारिया बच्चों तो ईमेल्स इकट्ठिया कीतियां, असी रिव्यू किया सारा, तो वह बिहेवियर जो प्रोफेसर का वह भी बहुत बदतमीजी भरिया है, जिहड़ा कि एक प्रोफेसर दे जिहड़ा रुतबा है उन्होंने शोभा नहीं दिंदा कि अपने विद्यार्थियों इस तरह इस भाषा दे विच गल करे। यूनिवर्सिटी का जो प्रबंधकी सिस्टम है वह बहुत निगरिया होया है, बेकार हैगा। स्टूडेंट जी है वह पांच साल लगातार पांच बार पंजाबी यूनिवर्सिटी की टॉपर रही, उन्हें उत्थे पढ़ाया बच्चों यूनिवर्सिटी के अंदर, उस स्टूडेंट जिनके इन्ने लायक स्टूडेंट जोड़े है इतने उन्होंने भी उन्होंने फेल किया। शंके खड़ा साढ़े सामने शंके खड़े हुए। सत श्री अकाल जी, तुसी देख रहे हो प्राइमेशिया टीवी, मैं परमीत सिंह बाठ तुहाडा सारिआं दा स्वागत करदा। पंजाब दे विच लंघे वरे 2023 दे विच 11,94,000 पासपोर्ट बने ने, ते उहनां दे विचों बहुते पासपोर्ट नौजवानां ने बणाए ने, ते बहुत सारे नौजवान उह ने जिन्हां ने हुणे हुणे 12वीं जमात पास कीती है जां उह 12वीं जमात दे विच ने, ते उह विदेश जाणा चाहुंदे आ पढ़न दे लई, स्टडी वीज़ा लैणा चाहुंदे आ, ते उहनां दे विचों बहुतिआं दी डेस्टिनेशन कैनेडा हुंदी है। पर कई वारी दुख हुंदा, कई बार निराशा होंदी है, कई बार बहुत वड्डा धक्का लगता कि जिन्हां मुल्कां दे विच जा के विद्यार्थी अपना भविख सवारना चाहते हैं, विद्यार्थियों लगता है, उन्होंने माँ बाप को लगता है, उन्होंने रिश्तेदार लगता है कि हुण बहुत सारिया मुश्किलों के हल हो जाएंगे, पर उत्थे जाके भी कई बार ऐसिया स्थितियां का सामना करना पैंदा कि वह मुश्किल घटन की जगह के उत्ते कई गुणा वड्डिया हो के सामने आउंदियां। पिछले कई दिनों तो कैनेडा की एक यूनिवर्सिटी के सामने विद्यार्थियों ने धरना लाया होया, तो बहुत गिणती विद्यार्थी पंजाबी ने। कारण की है कि कैनेडा की यूनिवर्सिटी के सामने दिन रात धरना लाना पिया, वह भी जनवरी महीने के जो ठंड बिल्कुल सिखर पर होंगी है, जदों बर्फा पै रही होंगे ने, जदों एक सेकेंड भी कोई बंदा यह नहीं चाहता कि भाई मैं बाहर कित रहा, पर उदों भी विद्यार्थियों टेंट ला के उत्थे क्यों रहना पिया। दोष लगा कि विद्यार्थियों जाण बुझ के फेल किया गया एक खास विषय के ता जो दुबारा दाखला लैन, उन्होंने दुबारा फीसा देनिया पैन, कामकार तो पहले ही घटे हुए ने, विद्यार्थी तो पहले बड़े औखे ने। हुण पिछले कई दिनों तो लगे हुए धरने की स्थिति की है, वो की कारण रहे कि धरना लाना पिया, क्योंकि बहुत बारी ये भी कारण सामने आते हैं। कई बंदे भी कहिंदे यार कैनेडा दे विच आके भी तुसी धरने देने हैं, तुसी इत्थे आके धरनिया का कल्चर शुरू कर लिया, पर मजबूरी की सी ते की धरना लाने का कारण सही सी, कि यूनिवर्सिटी के प्रबंधकों के नाल कोई गल हुई। ये ना केवल मुद्दा उन्हां लोकां दे लई जरूरी है, उन्हां बच्चों लई जरूरी है जिहड़े कैनेडा विच पढ़ रहे हैं, बल्कि उन्हां दे लई भी इहनूं समझना बहुत जरूरी है जिहड़े कि कैनेडा पढ़न आउणा चाहुंदे आ, जां वैसे भी सानूं दीन दुनिया की खबर जिहड़ी उह रखनी चाहीदी है। मॉन्ट्रियल यूथ स्टूडेंट ऑर्गेनाइजेशन के प्रतिनिधि मनदीप सिंह होरी साडे नाल ने, पहला भी कई वख-वख विद्यार्थियों के मुद्दों के उत्ते कैनेडा विच उन्हां दे नाल गलबात असी प्राइमेशिया टीवी के उत्ते करदे रहे हैं। मनदीप सिंह जी, सब तो पहलां तां स्वागत है जी प्राइमेशिया टीवी ते तुहाडा। ਧੰਨਵਾਦ ਜੀ ਤੁਹਾਡਾ ਵੀ ਤੇ ਪ੍ਰਾਈਮੇਸ਼ੀਆ ਟੀਵੀ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਅੱਛਾ ਮਨਦੀਪ ਸਿੰਘ ਜੀ, ਮੈਨੂੰ ਇਹ ਦੱਸਿਓ, ਕਈ ਵਾਰੀ ਇਸ ਤਰ੍ਹਾਂ ਦਾ ਇਤਰਾਜ਼ ਆਉਂਦਾ ਹੁੰਦਾ ਕਿ ਕੈਨੇਡਾ ਦੇ ਵਿੱਚ ਵੀ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ, ਇੱਥੇ ਥੋੜ੍ਹੀ ਧਰਨੇ ਲੱਗਣੇ ਚਾਹੀਦੇ, ਕੀ ਕਾਰਨ ਹੋਇਆ ਕਿ ਓਨਟਾਰੀਓ ਦੀ ਬ੍ਰੈਂਪਟਨ ਦੇ ਵਿੱਚ ਅਲਗੋਮਾ ਯੂਨੀਵਰਸਿਟੀ ਦੇ ਸਾਹਮਣੇ ਜਾ ਕੇ ਟੈਂਟ ਕੱਢਣਾ ਪਿਆ, ਵਿਦਿਆਰਥੀ ਜਿਨ੍ਹਾਂ ਨੇ ਪੜ੍ਹਨਾ ਹੁੰਦਾ ਹੈ, ਜਿਨ੍ਹਾਂ ਨੇ ਕੰਮ ਕਰ ਕਰਕੇ ਫੀਸਾਂ ਦੇ ਪ੍ਰਬੰਧ ਕਰਨੇ ਹੁੰਦੇ ਹੈ, ਉਹ ਵਿਦਿਆਰਥੀ ਟੈਂਟ ਲਾ ਕੇ ਧਰਨਾ ਦੇਣ ਦੇ ਲਈ ਮਜਬੂਰ ਹੋਏ, ਪਿੱਛੇ ਮਾਪਿਆਂ ਦੀ ਸਥਿਤੀ ਪੰਜਾਬ 'ਚ ਕੀ ਹੁੰਦੀ ਹੈ ਉਹ ਤਾਂ ਦੱਸਣੋਂ ਬਾਹਰ ਲਈ ਉਹਨਾਂ ਲਈ ਕੋਈ ਸ਼ਬਦ ਨਹੀਂ ਹੈ, ਕਾਰਨ ਕੀ ਬਣਿਆ ਸੀ ਜੀ?
ਦੇਖੋ ਜੀ, ਜਿਹੜੇ ਪਿਛਲੇ ਖਾਸ ਕਰਕੇ 2-3 ਸਾਲ ਤੋਂ ਧਰਨੇ ਲੱਗ ਰਹੇ ਨੇ, ਥਾਂ ਥਾਵਾਂ 'ਤੇ ਪ੍ਰੋਬਲਮਾਂ ਆ ਰਹੀਆਂ ਨੇ, ਉਹਦੀ ਜੜ ਜਿਹੜੀ ਹੈਗੀ ਹੈ ਇੱਕ ਦਹਾਕਾ ਪਹਿਲਾਂ ਰੱਖੀ ਗਈ, ਜਦੋਂ ਗਲੋਬਲਾਈਜੇਸ਼ਨ ਦੇ ਦੌਰ ਦੇ ਅੰਦਰ ਇਹਨਾਂ ਨੇ ਹਰ ਸ਼ਹਿ ਨੂੰ ਜਿਹੜਾ ਹੈਗਾ ਉਹਦਾ ਨਿੱਜੀਕਰਨ ਕਰਨਾ ਸ਼ੁਰੂ ਕੀਤਾ ਅਤੇ ਉਹਨੂੰ ਪ੍ਰੋਫਿਟ ਦਾ ਧੰਦਾ ਬਣਾ ਲਿਆ। ਜਿਵੇਂ ਐਜੂਕੇਸ਼ਨ ਦੀ ਬਹੁਤ ਵੱਡੀ ਮਾਰਕੀਟ ਇਹਨਾਂ ਨੇ ਖੜੀ ਕੀਤੀ ਅਤੇ ਉਹਦਾ ਇੱਕ ਸਟਰਕਚਰ ਸਾਰਾ ਤਿਆਰ ਕੀਤਾ, ਜਿਹਦੇ ਤਹਿਤ ਇਤਨੀਆਂ ਯੂਨੀਵਰਸਿਟੀਆਂ, ਕੈਨੇਡਾ ਦੀ ਜਿਹੜੀ ਇਮੀਗ੍ਰੇਸ਼ਨ ਪੋਲਸੀ ਅਤੇ ਕੈਨੇਡਾ ਦੀ ਜਿਹੜੀ ਐਜੂਕੇਸ਼ਨ ਪੋਲਸੀ, ਇਹ ਦੋਨਾਂ ਨੇ ਇਕੱਠੇ ਹੋ ਕੇ ਇੱਕ ਸਿੱਖਿਆ ਪ੍ਰੋਗਰਾਮ ਉਹਨੂੰ ਨਾਮ ਦਿੱਤਾ ਇਹਨਾਂ ਨੇ ਆਪਣੀ ਐਜੂਕੇਸ਼ਨ ਪੋਲਸੀ ਦੇ ਵਿੱਚ, ਜਿਹਨੂੰ ਅਸੀਂ ਐਜੂਕੇਸ਼ਨ ਪ੍ਰੋਗਰਾਮ ਮੰਨਦੇ ਨਹੀਂ, ਅਸੀਂ ਕਹਿੰਦੇ ਹਾਂ ਕਿ ਐਕਚੁਅਲੀ ਅਸਲ ਅਰਥਾਂ ਦੇ ਵਿੱਚ ਇਮੀਗ੍ਰੇਸ਼ਨ ਪ੍ਰੋਗਰਾਮ ਆ। ਕਹਿਣ ਦਾ ਭਾਵ ਕੀ ਆ ਕਿ ਇੱਥੇ ਧੜਾਧੜ ਜਿਹੜੇ ਹੈਗੇ ਆ, ਬਹੁਤ ਸਾਰਾ ਜਿਹੜੀ ਪ੍ਰਾਈਵੇਟ ਇਨਵੈਸਟਮੈਂਟ ਹੈਗੀ ਆ ਉਹ ਪਬਲਿਕ ਯੂਨੀਵਰਸਿਟੀਆਂ ਦੇ ਵਿੱਚ ਵੀ ਹੋਈ, ਪਬਲਿਕ ਕਾਲਜਸ ਦੇ ਵਿੱਚ ਵੀ ਹੋਈ, ਜਾਂਦੀ ਇਹ ਇੱਕ ਪ੍ਰੋਫਿਟ ਓਰੀਐਂਟਡ ਪ੍ਰੋਗਰਾਮ ਬਣ ਕੇ ਰਹਿ ਗਿਆ, ਜਿਹਦਾ ਕਰਕੇ ਇਹ ਬਿਜ਼ਨਸ ਬਣ ਗਿਆ। ਜਦੋਂ ਇਹ ਬਿਜ਼ਨਸ ਬਣ ਗਿਆ ਤਾਂ ਉਹਦੇ ਜਿਹੜੇ ਮਿਆਰ ਹੋਣੇ ਚਾਹੀਦੇ ਆ ਸਿੱਖਿਆ ਦੇ, ਜਿਹੜੇ ਵਿੱਦਿਅਕ ਅਦਾਰੇ, ਜਿਹੜਾ ਯੂਨੀਵਰਸਿਟੀ ਦਾ ਜਿੱਡਾ ਵੱਡਾ ਰੁਤਬਾ ਹੁੰਦਾ, ਅਤੇ ਉਹ ਵਿੱਦਿਅਕ ਮਿਆਰਾਂ ਨੂੰ ਲੰਘਣ ਦੇ ਲਈ ਬਹੁਤ ਸਾਰੀਆਂ ਖਾਮੀਆਂ ਜਿਹੜੀਆਂ ਹੈਗੀਆਂ ਉਹ ਪਿਛਲੇ ਦਿਨਾਂ 'ਚ ਸਾਹਮਣੇ ਆਈਆਂ, ਚਾਹੇ ਮੋਂਟਰੀਅਲ ਦੇ 3 ਕਾਲਜ ਬੈਂਕਰਪਸੀ ਕਰ ਗਏ, ਨੌਰਥਵੇ ਦੇ ਵਿੱਚ ਜਿਹੜਾ ਕੈਨਾਡੋਰ ਕਾਲਜ ਹੈਗਾ ਉਹਨੇ ਥੋਕ ਦੇ ਵਿੱਚ ਔਫਰ ਲੈਟਰ ਵੰਡ ਦਿੱਤੇ ਪਰ ਉਹਨਾਂ ਕੋਲ ਅਕੋਮੋਡੇਸ਼ਨ ਦੇਣ ਨੂੰ ਹੈ ਨਹੀਂ ਸੀ ਅਤੇ 300 ਕਿਲੋਮੀਟਰ ਤੋਂ ਸਟੂਡੈਂਟ ਜਾਣਾ ਪੈ ਗਿਆ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਇਹ ਪ੍ਰੋਟੈਸਟ ਹੋ ਰਹੇ ਆ, ਜਿਹੜੇ ਕਿ ਆਉਣ ਵਾਲੇ ਸਮੇਂ 'ਚ ਹੋਰ ਹੋਣਗੇ, ਉਹਦੀਆਂ ਜੜ੍ਹਾਂ ਪਹਿਲਾਂ ਹੀ ਬੀਜੀਆਂ ਜਾ ਚੁੱਕੀਆਂ। ਹੁਣ ਜੇ ਆਪਾਂ ਗੱਲ ਕਰੀਏ ਜਿਹੜੀ ਅਲਗੋਮਾ ਯੂਨੀਵਰਸਿਟੀ ਆ, ਇਹ ਉਹਦਾ ਇੱਕ ਪਾਰਟ ਹੈਗਾ, ਜਿਹਨੂੰ ਉਹਨੂੰ ਤੋੜ ਕੇ ਦੇਖਣ ਦੀ ਲੋੜ ਨਹੀਂ, ਇਹ ਇੱਕ ਕੜੀ ਹੈ ਜੁੜੀ ਹੋਈ ਆ, ਜਿਹਦੇ ਵਿੱਚੋਂ ਪਿਛਲੇ 7 ਦਿਨਾਂ ਦੇ ਵਿੱਚ ਅਸੀਂ ਇਹ ਦੇਖਿਆ ਕਿ ਹੋਰ ਕਾਫੀ ਕੁਛ ਸਾਹਮਣੇ ਆ ਗਿਆ, ਇੱਕ ਸਹਿਮ ਟੁੱਟ ਗਿਆ ਵਿਦਿਆਰਥੀਆਂ ਦੇ ਵਿੱਚ, ਇੱਕ ਯਕੀਨ ਬਣ ਗਿਆ ਅਤੇ ਉਹਦੇ ਬੜੀਆਂ ਹੈਰਾਨੀਜਨਕ ਸਿੱਟੇ ਸਾਡੇ ਸਾਹਮਣੇ ਹੋਰ ਆ ਰਹੇ ਆ। ਅਲਗੋਮਾ ਯੂਨੀਵਰਸਿਟੀ ਦਾ ਮਸਲਾ ਇਹ ਜਿਹੜਾ ਹੈਗਾ ਪਿਛਲੇ ਦਿਨਾਂ ਦੇ ਵਿੱਚ ਉੱਭਰ ਕੇ ਆਇਆ ਹੈਗਾ, ਉਹਦੇ ਵਿੱਚ ਇਹ ਸੀਗਾ ਕਿ ਯੂਨੀਵਰਸਿਟੀ ਦਾ ਇੱਕ ਕੋਰਸ ਹੈਗਾ ਆਈਟੀ ਦਾ ਗ੍ਰੈਜੂਏਸ਼ਨ ਦਾ, ਉਸ ਕੋਰਸ ਦੇ ਵਿੱਚ ਇੱਕ ਸਬਜੈਕਟ ਹੈਗਾ ਟੈਕਨੀਕਸ ਆਫ ਸਿਸਟਮ ਐਨਾਲਿਸਟ, ਉਹਦੇ ਵਿੱਚ ਲਗਭਗ 400 ਸਟੂਡੈਂਟ ਜਿਹੜੇ ਹੈਗੇ ਨੇ ਅਤੇ ਉਸ ਉਹਦੇ ਵਿੱਚੋਂ 132 ਸਟੂਡੈਂਟ ਯੂਨੀਵਰਸਿਟੀ ਨੇ ਥੋਕ ਦੇ ਵਿੱਚ ਫੇਲ ਕੀਤੇ। ਪਹਿਲਾਂ ਦੇਖੋ 132, ਹਾਂਜੀ 132, ਉਹਦੇ ਵਿੱਚੋਂ ਪਹਿਲੀ ਨਜ਼ਰ ਦੇਖਣ ਵਾਲੇ ਨੂੰ ਇਹ ਬਣਦਾ ਕਿ ਫੇਲ ਪਾਸ ਤਾਂ ਹੁੰਦਾ ਹੀ ਆਇਆ, ਪਰ ਦੇਖਣ ਨੂੰ ਜਦੋਂ ਅਸੀਂ ਪ੍ਰੋਟੈਸਟ ਸ਼ੁਰੂ ਵੀ ਕੀਤਾ ਸੀ, ਇਹ ਬਣਿਆ ਸੀ ਵੀ ਕਿਤੇ ਇਹ ਫੇਲ ਨੂੰ ਪਾਸ ਕਰਾਉਣ ਲਈ ਆ, ਕਿਤੇ ਨਾ ਕਿਤੇ ਇਹ ਐਲੀਗੇਸ਼ਨ ਸਾਡੇ ਭਾਈਚਾਰੇ ਦੇ ਲੋਕਾਂ ਨੇ ਵੀ ਲਾਏ ਕਿ ਇਹ ਪੰਜਾਬ ਤੋਂ ਆ ਜਾਂਦੇ ਹੈਗੇ ਆ ਆਇਲਸ ਕਰਕੇ ਜਾਂ ਉਨੀਕੀ ਕਰਕੇ, ਇੱਥੇ ਪੜ੍ਹਦੇ ਨਹੀਂ, ਘੱਟ ਮਿਹਨਤੀ ਹੈਗੇ, ਨਲਾਇਕ ਬੱਚੇ ਆ, ਇੰਗਲਿਸ਼ ਇਹਨਾਂ ਨੂੰ ਪ੍ਰੋਪਰ ਨਹੀਂ ਆਉਂਦੀ, ਇਹ ਐਲੀਗੇਸ਼ਨ ਲਾਏ ਬਣ ਗਿਆ ਕਿ ਇਹ ਫੇਲ ਨੂੰ ਪਾਸ ਕਰਾਉਣ ਦਾ ਮਸਲਾ। ਪਰ ਸਾਡੀ ਔਰਗਨਾਈਜੇਸ਼ਨ ਕਦੇ ਵੀ ਫੇਲ ਨੂੰ ਪਾਸ ਕਰਾਉਣ ਲਈ ਨਹੀਂ ਲੜਦੀ, ਅਸੀਂ ਉੱਥੇ ਛਾਣਬੀਣ ਕੀਤੀ, ਜਾ ਕੇ ਉੱਥੇ ਦੇਖਿਆ ਹੈਗਾ ਕਿ ਜਿਹੜਾ ਉਹਨਾਂ ਦਾ ਸਿਸਟਮ ਆ ਉਹ ਇੰਨਾ ਕਮਜ਼ੋਰ ਆ, ਉਹਦੇ ਵਿੱਚ ਇੰਨੀਆਂ ਖਾਮੀਆਂ ਨੇ ਕਿ ਪੂਰੇ 1 ਸਾਲ ਦਾ ਗ੍ਰੇਡਿੰਗ ਸਿਸਟਮ ਇਸ ਹਿਸਾਬ ਨਾਲ ਸੈੱਟ ਕੀਤਾ ਉਹਨਾਂ ਨੇ ਕਿ ਜਿਹਦੇ ਵਿੱਚ ਬੱਚੇ ਨੇ ਫੇਲ ਹੋਣਾ ਹੀ ਹੋਣਾ ਸੀ। ਦੂਸਰੀ ਗੱਲ ਇਹ ਹੈਗੀ ਆ ਕਿ ਸਾਰੇ ਵਿਸ਼ਿਆਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਬਹੁਤ ਚੰਗੇ ਨੰਬਰ ਲੈ ਕੇ ਪਾਸ ਹੋਏ, ਸਿਰਫ ਇੱਕ ਵਿਸ਼ੇ ਦੇ ਵਿੱਚੋਂ ਹੀ ਕਿਉਂ ਫੇਲ ਹੋਏ, ਅਸੀਂ ਉਹਦੀ ਛਾਣਬੀਨ ਕੀਤੀ, ਪ੍ਰੋਫੈਸਰ ਦਾ ਬਿਹੇਵੀਅਰ ਦੇਖਿਆ, ਉਹ ਸਾਰੀਆਂ ਬੱਚਿਆਂ ਤੋਂ ਈਮੇਲਸ ਇਕੱਠੀਆਂ ਕੀਤੀਆਂ, ਉਹਨੂੰ ਅਸੀਂ ਰਿਵਿਊ ਕੀਤਾ ਉਹਦਾ ਸਾਰਾ, ਅਤੇ ਉਹਦਾ ਬਿਹੇਵੀਅਰ ਜਿਹੜਾ ਪ੍ਰੋਫੈਸਰ ਦਾ ਉਹ ਵੀ ਬਹੁਤ ਬਦਤਮੀਜ਼ੀ ਭਰਿਆ ਹੈਗਾ, ਜਿਹੜਾ ਕਿ ਇੱਕ ਪ੍ਰੋਫੈਸਰ ਦੇ ਜਿਹੜਾ ਰੁਤਬਾ ਹੈਗਾ ਉਹਨੂੰ ਸ਼ੋਭਾ ਨਹੀਂ ਦਿੰਦਾ ਕਿ ਉਹ ਆਪਣੇ ਵਿਦਿਆਰਥੀਆਂ ਨਾਲ ਇਸ ਤਰ੍ਹਾਂ ਇਸ ਭਾਸ਼ਾ ਦੇ ਵਿੱਚ ਗੱਲ ਕਰੇ, ਇੱਥੋਂ ਤੱਕ ਕਿ ਪ੍ਰੋਫੈਸਰ ਆਮ ਹੀ ਸਟੂਡੈਂਟ ਨੂੰ ਧਮਕੀ ਦਿੰਦਾ ਕਿ ਜੇ ਤੁਸੀਂ ਇੱਕ ਤੋਂ ਵੱਧ ਮੇਲ ਕਰੋਗੇ ਮੈਂ ਤੁਹਾਨੂੰ ਬਲੌਕ ਕਰ ਦੂੰਗਾ। ਉੱਥੇ ਪ੍ਰੋਫੈਸਰ ਕਹਿ ਦਿੰਦਾ ਜੇ ਕੋਈ ਸ਼ਿਕਾਇਤ ਹੋਵੇ ਬੱਚੇ ਦੀ ਤੁਸੀਂ ਰਜਿਸਟਰਾਰ ਆਫਿਸ ਚਲੇ ਜਾਓ, ਰਜਿਸਟਰਾਰ ਆਫਿਸ ਕਹਿ ਦਿੰਦਾ ਨਹੀਂ ਤੁਸੀਂ ਆਪਣੇ ਪ੍ਰੋਫੈਸਰ ਕੋਲ ਚਲੇ ਜਾਓ। ਬਹੁਤ ਬੱਚੇ ਸਾਨੂੰ ਇਹੋ ਜਿਹੇ ਮਿਲੇ ਜਿਹੜੇ ਪਿਛਲੇ ਇੱਕ ਮਹੀਨੇ ਤੋਂ ਕਮਿਊਨੀਕੇਟ ਨਹੀਂ ਕਰ ਪਾ ਰਹੇ। ਜੇ ਬੱਚੇ ਕਲਾਸ ਦੇ ਵਿੱਚ ਜਾਂਦੇ ਆ ਤਾਂ ਜਿਹੜੀਆਂ ਕਿਉਂਕਿ ਔਨਲਾਈਨ ਕਲਾਸਾਂ ਉਦੋਂ ਸ਼ੁਰੂ ਹੋਈਆਂ ਸੀ ਜਦੋਂ ਕੋਵਿਡ-19 ਦੀ ਸਿਚੁਏਸ਼ਨ ਬਣੀ ਸੀ, ਪਰ ਹਾਲੇ ਵੀ ਜਿਹੜੀਆਂ ਹੈਗੀਆਂ ਉੱਥੇ ਔਨਲਾਈਨ ਕਲਾਸਾਂ ਚੱਲ ਰਹੀਆਂ, ਜਿਹੜੀਆਂ ਇਨ ਕਲਾਸ ਵੀ ਹੈਗੀਆਂ ਉਹਦੇ ਵਿੱਚ ਵੀ ਬੱਚਿਆਂ ਨੂੰ ਯੂਟਿਊਬ ਦੇ ਉੱਤੇ ਰਿਕਾਰਡਡ ਜਿਹੜੇ ਵੀਡੀਓ ਉਹ ਪੜ੍ਹਾਏ ਜਾ ਰਹੇ ਨੇ। ਜਿਹੜਾ ਪ੍ਰੋਫੈਸਰ 400 ਬੱਚੇ ਨੂੰ ਇੱਕ ਪ੍ਰੋਫੈਸਰ ਪੜ੍ਹਾ ਰਿਹਾ ਅਤੇ ਉਹ ਪ੍ਰੋਫੈਸਰ ਵੀ 2-2 ਨੌਕਰੀਆਂ ਕਰ ਰਿਹਾ। ਇਸ ਕਰਕੇ ਇਹ ਜੀ ਹਾਲਤ ਦੇ ਵਿੱਚੋਂ ਸਾਨੂੰ ਇੱਥੇ ਕੁਐਸਚਨ ਖੜ੍ਹਾ ਹੋ ਗਿਆ ਕਿ ਯੂਨੀਵਰਸਿਟੀ ਦਾ ਜਿਹੜਾ ਪ੍ਰਬੰਧਕੀ ਸਿਸਟਮ ਆ ਉਹ ਬਹੁਤ ਨਿਗਰਿਆ ਹੋਇਆ ਹੈਗਾ, ਬੇਕਾਰ ਹੈਗਾ। ਉਹਦੇ ਵਿੱਚ ਗ੍ਰੇਡਿੰਗ ਸਿਸਟਮ ਦੇ ਵਿੱਚ ਹੁਣ ਇਸ ਵਿਸ਼ੇ ਦੇ ਅੰਦਰ ਵੀ ਜਿਹੜਾ ਤਕਨੀਕਸ ਆਫ ਸਿਸਟਮ ਐਨਾਲਿਸਟ ਹੈਗਾ ਉਹਦੇ ਵਿੱਚ ਵੀ ਬੱਚੇ ਦੇ ਪ੍ਰੈਕਟੀਕਲ ਦੇ ਵਿੱਚ ਪੂਰੇ ਨੰਬਰ ਨੇ ਅਤੇ ਥਿਊਰੀ ਦੇ ਵਿੱਚ ਉਹਨੇ ਜਾਣ ਬੁੱਝ ਕੇ ਫੇਲ ਕੀਤਾ। ਇੱਕ ਸਟੂਡੈਂਟ ਜਿਹੜੀ ਹੈਗੀ ਉਹ 5 ਸਾਲ ਲਗਾਤਾਰ 5 ਵਾਰ ਪੰਜਾਬੀ ਯੂਨੀਵਰਸਿਟੀ ਦੀ ਟੋਪਰ ਰਹੀ,
ਉਹਨੇ ਉੱਥੇ ਪੜ੍ਹਾਇਆ ਬੱਚਿਆਂ ਨੂੰ ਯੂਨੀਵਰਸਿਟੀ ਦੇ ਅੰਦਰ। ਉਸ ਸਟੂਡੈਂਟ ਜਿਹਨਾਂ ਦੇ ਇੰਨੇ ਲਾਇਕ ਸਟੂਡੈਂਟ ਜਿਹੜੇ ਹੈਗੇ ਨੇ ਇੱਥੇ, ਉਹਨਾਂ ਨੂੰ ਵੀ ਉਹਨਾਂ ਨੇ ਫੇਲ ਕੀਤਾ। ਇਹ ਸ਼ੰਕੇ ਖੜ੍ਹਾ ਸਾਡੇ ਸਾਹਮਣੇ ਸ਼ੰਕੇ ਖੜ੍ਹੇ ਹੋਏ ਅਤੇ ਅਸੀਂ ਉਹਦੀ ਪੜਤਾਲ ਕੀਤੀ ਅਤੇ ਉਹਦੇ ਵਿੱਚੋਂ ਅਸੀਂ ਜਿੰਨੇ ਵੀ ਅਸੀਂ ਸਾਰੇ ਸਿੱਟਾ ਕੱਢਿਆ, ਵਿਦਿਆਰਥੀਆਂ ਨਾਲ ਗੱਲਬਾਤ ਕੀਤੀ। 2 ਦਿਨ ਅਸੀਂ ਇਹ ਜਿਹੜਾ ਗਰਾਊਂਡ ਦੇ ਉੱਤੇ ਕੰਮ ਕੀਤਾ ਅਤੇ ਉਹਦੇ ਉਦੋਂ ਬਾਅਦ ਅਸੀਂ ਇਹ ਬਣਾਇਆ ਕਿ ਇਹਦੇ ਵਿੱਚ ਹੋ ਸਕਦਾ 5, 10, 20, 50 ਬੱਚੇ ਇਹੋ ਜਿਹੇ ਹੋਣ ਜਿਹੜੇ ਆਪਦੀਆਂ ਕਮੀਆਂ ਕਰਕੇ ਜਾਂ ਘੱਟ ਪੜ੍ਹਾਈ ਕਰਕੇ ਹੋ ਸਕਦਾ ਫੇਲ ਹੋ ਜਾਂਦਾ, ਅਸੀਂ ਉਹਨੂੰ ਡਿਨਾਈ ਨਹੀਂ ਕਰਦੇ। ਪਰ ਬਹੁਤ ਗਿਣਤੀ ਜਿਹੜੀ ਹੈਗੇ ਬੱਚੇ ਉਹ ਜਾਣ ਬੁੱਝ ਕੇ ਇੱਕ ਸਾਜਿਸ਼ ਤਹਿਤ ਫੇਲ ਕੀਤੇ ਗਏ ਆ ਅਤੇ ਉਹਦਾ ਕਾਰਨ ਇਹ ਆ ਕਿ ਯੂਨੀਵਰਸਿਟੀ ਦਾ ਰੈਵਨਿਊ ਜਿਹੜਾ ਹੈਗਾ ਮੇਨਟੇਨ ਰੱਖਣ ਦੇ ਲਈ ਜਿਹੜਾ ਪਰ ਸਟੂਡੈਂਟ $3500 ਲਿਆ ਜਾ ਰਿਹਾ, ਜਿਹਦੇ 'ਚ ਉਹ $500,000 ਦੇ ਤਕਰੀਬਨ ਜਿਹੜੀ ਅਮਾਊਂਟ ਬਣਦੀ ਆ ਉਹ ਪੈਸਾ ਜਿਹੜਾ ਲੈਣ ਦੇ ਲਈ ਇੱਕ ਗੋਰਖ ਧੰਦਾ ਜਿਹੜਾ ਕਿ ਪਿਛਲੇ ਸਾਲ ਵੀ ਚੱਲਦਾ ਆ ਇਦੋਂ ਪਿਛਲੇ ਜਦੋਂ ਜੀ। ਮਨਦੀਪ ਜੀ, ਮੈਂ ਤੁਹਾਡੇ ਤੋਂ 2 ਚੀਜ਼ਾਂ ਇੱਥੇ ਕਲੀਅਰ ਕਰਨੀਆਂ, ਕਿਉਂਕਿ ਤੁਸੀਂ ਬਹੁਤ ਸਾਫ਼ ਗੋਈ ਦੇ ਨਾਲ ਸਾਰੀ ਚੀਜ਼ ਕਲੀਅਰ ਕਰ ਰਹੇ ਹੋ। ਮੇਰਾ ਜੀ ਨਹੀਂ ਸੀ ਕਰਦਾ ਰੁਕਣ ਨੂੰ। ਮੈਂ ਫਿਰ ਇੱਕ ਵਾਰੀ ਪ੍ਰਾਈਮੇਸ਼ਰ ਟੀਵੀ ਦੇ ਪਰਿਵਾਰ ਦੇ ਮੈਂਬਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਬ੍ਰੈਂਪਟਨ ਅੰਟਾਰੀਓ ਦੀ ਅਲਗੋਮਾ ਯੂਨੀਵਰਸਿਟੀ ਦੇ ਸਾਹਮਣੇ ਵਿਦਿਆਰਥੀਆਂ ਦਾ ਧਰਨਾ ਚੱਲ ਰਿਹਾ ਅਤੇ ਇੱਕ ਮਾਹੌਲ ਐਸਾ ਬਣ ਰਿਹਾ ਸੀ ਜਿਹਦੇ ਨਾਲ ਪੰਜਾਬੀ ਭਾਈਚਾਰੇ ਦੇ ਵੀ ਇੱਕ ਵਰਗ ਵਿਸ਼ੇਸ਼ ਦੇ ਵਿੱਚ ਇਹ ਧਾਰਨਾ ਬਣ ਰਹੀ ਸੀ ਕਿ ਬੱਚੇ ਸ਼ਾਇਦ ਉਹ ਜਮਾਤਾਂ ਨਹੀਂ ਲਾਉਂਦੇ ਹੋਣੇ, ਬੱਚੇ ਸ਼ਾਇਦ ਉਹ ਪੜ੍ਹਦੇ ਨਹੀਂ ਹੋਣੇ, ਹੁਣ ਜਦੋਂ ਫੇਲ ਹੋ ਗਏ ਬੱਚੇ ਤਾਂ ਰੌਲਾ ਪਾਉਂਦੇ ਆ। ਅਤੇ ਮਨਦੀਪ ਸਿੰਘ ਹੋਰਾਂ ਦਾ ਕਹਿਣਾ ਕਿ ਇੱਦਾਂ ਦੀ ਗੱਲ ਨਹੀਂ ਸੀ, ਕੁਝ ਬੱਚੇ ਹੋ ਸਕਦੇ ਆ ਕਿ ਜਿਹੜੇ ਬੱਚੇ ਆਪਣੀਆਂ ਕਮਜ਼ੋਰੀਆਂ ਦੇ ਕਰਕੇ ਫੇਲ ਹੋਏ ਹੋਣ, ਪਰ ਇੱਕ ਵੱਡੇ ਹੋ ਜਾਣੀ ਇੱਕ ਕੋਰਸ ਦੇ ਬਾਕੀ ਪੇਪਰਾਂ ਦੇ ਵਿੱਚੋਂ ਤਾਂ ਬੱਚੇ ਬੜੇ ਵਧੀਆ ਨੰਬਰ ਲੈ ਕੇ ਪਾਸ ਹੋਏ ਅਤੇ ਉਹ 125 ਤੋਂ ਵੱਧ ਬੱਚੇ ਜਿਹੜੇ ਨੇ ਇੱਕ ਖਾਸ ਪ੍ਰੋਫੈਸਰ ਸਾਹਿਬ ਨੇ ਜਿਹੜੇ ਉਹ ਸਾਜਿਸ਼ ਨੂੰ ਫੇਲ ਕਰ ਦਿੱਤੇ ਅਤੇ ਫਿਰ ਬੱਚਿਆਂ ਨੂੰ ਦੁਬਾਰਾ ਫੀਸ ਦੇਣੀ ਪਵੇ, ਉਹ ਪੇਪਰ ਦੇਣਾ ਪਵੇ ਅਤੇ ਉਹਦੇ ਨਾਲ ਇੱਕ ਆਮਦਨ ਕਮਾਉਣ ਦਾ ਜ਼ਰੀਆ ਜਿਹਾ ਬਣਾ ਲਿਆ। ਮਨਦੀਪ ਜੀ ਇੱਦਾਂ ਹੀ ਹੈ ਜੀ? ਬਿਲਕੁਲ, ਤੁਹਾਡੀ ਗੱਲ ਬਿਲਕੁਲ ਜੀ ਸਹੀ ਹੈ। ਦੂਸਰਾ ਸਵਾਲ ਮੈਂ ਪੁੱਛਣਾ ਕਿ 132 ਦੇ ਵਿੱਚੋਂ ਕਿੰਨੇ ਕੁ ਬੱਚੇ ਪੰਜਾਬੀ ਨੇ ਜੀ? ਦੇਖੋ, ਮੋਸਟਲੀ ਜਿਹੜੇ ਸਾਡੇ ਕੋਲ ਬੱਚੇ ਆਏ ਆ, ਬਹੁਤ ਬੱਚੇ ਸਾਹਮਣੇ ਨਹੀਂ ਆਏ ਜਿਨ੍ਹਾਂ ਦਾ 132 ਦੇ ਵਿੱਚ ਮਾਮਲਾ ਹੈਗਾ। ਉਹਨਾਂ ਨੇ ਔੜ ਪੋੜ ਕਰਨੇ ਸ਼ੁਰੂ ਕਰਤੇ, ਕਈਆਂ ਨੇ ਦੁਬਾਰਾ ਐਡਮਿਸ਼ਨ ਲੈ ਲਈ, ਕੁਛ ਨਾ ਕੁਛ ਇੱਦਾਂ ਦਾ ਕਰ ਲਿਆ। ਜਿਹੜੇ ਸਾਡੇ ਕੋਲ ਬੱਚਿਆਂ ਦੀ ਲਿਸਟ ਆਈ ਜਿਹਨਾਂ ਨੇ ਦਿੱਤੀ, ਉਹ 48 ਸਟੂਡੈਂਟ ਨੇ ਜਿਹੜੇ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਰਹੇ ਸਾਡੇ ਨਾਲ, ਜਿਨ੍ਹਾਂ ਨੇ ਧਰਨਾ ਲਾਇਆ, ਅਤੇ ਉਹਦੇ ਵਿੱਚੋਂ ਬਹੁਤ ਸਟੂਡੈਂਟ ਇਹੋ ਜਿਹੜੇ ਦੂਜੀ ਵਾਰ ਫੇਲ ਹੋਏ ਆ। ਅਤੇ ਜਿਹੜੇ ਸਾਬਕਾ ਸਟੂਡੈਂਟ ਆ ਉਹਨਾਂ ਦੇ ਕਹਿਣ ਮੁਤਾਬਕ ਵੀ ਕਿ ਇਹ ਜਿਹੜਾ ਹੈਗਾ ਉਹ ਹਰ ਸਾਲ ਇਸੇ ਤਰ੍ਹਾਂ ਹੁੰਦਾ ਉੱਥੇ ਯੂਨੀਵਰਸਿਟੀ ਦੇ ਵਿੱਚ, ਅਤੇ ਜਿਹਨੂੰ ਲੈ ਕੇ ਅਸੀਂ ਪ੍ਰੋਟੈਸਟ ਸ਼ੁਰੂ ਕੀਤਾ। ਅਤੇ ਅੱਜ ਇੱਕ ਨਵੀਂ ਹੋਰੀ ਅੱਧੇ ਘੰਟਾ ਪਹਿਲਾਂ ਇੱਕ ਅਪਡੇਟ ਇਹ ਆਈ ਹੈਗੀ ਆ ਕਿ ਉੱਥੇ ਇੱਕ ਹੋਰ ਜਿਹੜਾ ਸਬਜੈਕਟ ਹੈਗਾ ਹਿਊਮਨ ਰਿਸੋਰਸਿਸ ਦਾ, ਉਹਦੇ ਵਿੱਚ ਜਿੰਨੇ ਵੀ ਵਿਦਿਆਰਥੀ ਹੈਗੇ ਉਹ ਲਗਭਗ ਉਹ ਤੁਹਾਡਾ ਜਿਹੜੇ ਰਿਜ਼ਲਟ ਦੇਖ ਰਹੇ ਆ ਤਾਂ ਤਕਰੀਬਨ 150 ਵਿਦਿਆਰਥੀ ਇੱਕ ਸਬਜੈਕਟ ਦੇ ਵਿੱਚੋਂ ਫੇਲ ਹੋਇਆ ਸੇਮ ਯੂਨੀਵਰਸਿਟੀ ਦੇ ਵਿੱਚ, ਅਤੇ ਉਹ ਸਾਡੇ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋ ਰਹੇ ਆ। ਹੁਣ ਦੇਖੋ ਇੱਕ ਗੱਲ, ਮਨਦੀਪ ਜੀ ਮੈਂ 2 ਚੀਜ਼ਾਂ ਪਲੀਜ਼, ਮੈਂ ਇਸ ਕਰਕੇ ਪੁੱਛ ਤਾਂ ਕਰ ਰਿਹਾ ਜਿਹੜੇ ਲੋਕ ਦੂਰ ਬੈਠੇ ਨੇ ਜਿਨ੍ਹਾਂ ਨੇ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਪੜ੍ਹਾਈ ਨਹੀਂ ਕੀਤੀ, ਉਹਨਾਂ ਨੂੰ ਸਮਝ ਆ ਜਾਏ ਕਿ ਤੁਸੀਂ ਜਦੋਂ ਬੱਚੇ ਫੇਲ ਹੋ ਗਏ, 48 ਬੱਚੇ ਤੁਹਾਡੇ ਨਾਲ ਕੰਟੈਕਟ ਦੇ ਵਿੱਚ ਆ ਗਏ, ਤੁਸੀਂ ਸਿੱਧਾ ਹੀ ਟੈਂਟ ਗੱਡ ਲਿਆ, ਸਿੱਧਾ ਹੀ ਧਰਨਾ ਲਾਤਾ, ਜਾਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਨਾਲ ਇੱਕ ਅੱਧੀ ਵਾਰੀ ਕੋਈ ਈਮੇਲ ਕਰਕੇ ਜਾਂ ਕੋਈ ਪਹਿਲਾਂ ਸੌਟ ਆਊਟ ਕਰਨ ਦੀ ਕੋਸ਼ਿਸ਼ ਕੀਤੀ ਸੀ ਜੀ ਇਸ ਚੀਜ਼ ਨੂੰ? ਹਾਂਜੀ, ਉਹਦੇ ਵਿੱਚ ਵਿਦਿਆਰਥੀਆਂ ਨੇ ਆਪਦੇ ਲੈਵਲ 'ਤੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਹਰ ਵਿਦਿਆਰਥੀ ਨੇ ਪ੍ਰੋਫੈਸਰ ਨੂੰ, ਸੰਬੰਧਿਤ ਪ੍ਰੋਫੈਸਰ ਨੂੰ, ਡੀਨ ਨੂੰ, ਰਜਿਸਟਰ ਆਫਿਸ ਨੂੰ ਕਿਹਾ ਕਿ ਸਾਡੀ ਗੱਲਬਾਤ ਸੁਣੋ। ਉਹ ਨਹੀਂ, ਉਹਨਾਂ ਨੇ ਸੁਣੀ। 2 ਦਿਨ ਵਿਦਿਆਰਥੀ ਬਾਹਰ ਬੈਠੇ ਰਹੇ। ਜਦੋਂ ਪੱਕਾ ਮੋਰਚਾ ਲਾਉਣ ਤੋਂ ਪਹਿਲਾਂ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਇਹ ਗੱਲਬਾਤ ਦੇ ਜ਼ਰੀਏ, ਕਿਉਂਕਿ ਇੰਨੀ ਠੰਡ ਦੇ ਵਿੱਚ ਕੋਈ ਸ਼ੌਂਕ ਨਹੀਂ ਹੈ ਧਰਨਾ ਲਾਉਣਾ, ਨਾ ਤਾਂ ਸਾਡੀ ਔਰਗੇਨਾਈਜੇਸ਼ਨ ਦਾ ਕੋਈ ਸ਼ੌਂਕ ਹੈ ਕਿ ਜਾਣਬੁੱਝ ਕੇ ਬੱਚਿਆਂ ਨੂੰ ਕਿਸੇ, ਸਾਡਾ ਕੋਈ ਪੋਲੀਟੀਕਲ ਮੋਟਿਵ ਨਹੀਂ ਹੈਗਾ ਜਿਹਦੇ ਲਈ ਅਸੀਂ ਉਹਨਾਂ ਨੂੰ ਕੋਈ ਵਰਤਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਕਿ ਬੱਚਿਆਂ ਦਾ ਹੱਲ ਹੋ ਜਾਵੇ, ਪਰ ਜਦੋਂ ਸਾਨੂੰ ਇਹ ਲੱਗਿਆ ਵੀ ਇਹ ਹੱਲ ਨਹੀਂ ਹੋਣਾ ਤਾਂ ਅਸੀਂ ਸਾਰੇ ਕੈਨੇਡਾ ਦੇ MPs ਨੂੰ ਮੈਮੋਰੈਂਡਮ ਭੇਜਿਆ। ਅਸੀਂ ਪਹਿਲਾਂ ਉਹਨਾਂ ਦਾ ਇੱਕ ਮੈਮੋਰੈਂਡਮ ਤਿਆਰ ਕੀਤਾ, ਸਟੂਡੈਂਟਸ ਦੀ ਕਮੇਟੀ ਬਣਾਈ ਜਾਂਦੀ, ਉਹ ਸਾਰਾ ਚਲਾ ਕੇ ਕਾਲਜ ਦੇ ਯੂਨੀਵਰਸਿਟੀ ਦੇ ਡੀਨ ਨੂੰ ਅਸੀਂ ਈਮੇਲ ਭੇਜੀ, ਉਹ ਮੈਮੋਰੈਂਡਮ ਭੇਜਿਆ। ਉਹਦੇ ਵਿੱਚ ਅਸੀਂ ਐਕਸਪਲੇਨ ਕੀਤਾ ਕਿ ਸਾਰਾ ਕੁਛ ਇਸ ਤਰ੍ਹਾਂ ਵਾਪਰਿਆ। ਇਦੋਂ ਪਹਿਲਾਂ ਵੀ ਸਟੂਡੈਂਟ ਸਾਰਾ ਐਕਸਪਲੇਨ ਕਰ ਚੁੱਕੇ ਸੀ ਡੀਨ ਨੂੰ, ਤਾਂ ਕਿਤੇ ਨਾ ਕਿਤੇ ਸਾਨੂੰ ਸਾਰੀ ਯੂਨੀਵਰਸਿਟੀ ਦੀ ਮਿਲੀ ਭੁਗਤ ਵੀ ਲੱਗੀ ਕਿ ਇਹ ਮਿਲੀ ਭੁਗਤ ਨਾ ਹੋ ਰਿਹਾ, ਇੱਕ ਪ੍ਰੋਫੈਸਰ ਦੇ ਮੋਢੇ 'ਤੇ ਰੱਖ ਕੇ ਚਲਾਈ ਜਾ ਰਹੀ ਆ, ਅਤੇ ਉਹ ਉਹਨਾਂ ਦੀ ਮਿਲੀ ਭੁਗਤ ਨਾ ਰਿਹਾ। ਨਹੀਂ ਤਾਂ ਇਹ ਨਹੀਂ ਹੋ ਸਕਦਾ ਕਿ ਕੋਈ ਪ੍ਰੋਫੈਸਰ ਕਰ ਰਿਹਾ ਅਤੇ ਡੀਨ ਉਹਦੀ ਕੋਈ ਜਵਾਬਦੇਹੀ ਤੈਅ ਨਾ ਕਰੇ। ਤਾਂ ਇਹ ਅਸੀਂ ਲਗਾਤਾਰ ਜਿਹੜਾ ਹੈਗਾ ਪ੍ਰੋਸੈਸ ਚਲਾਇਆ, ਅਤੇ ਫਿਰ ਅਸੀਂ ਉਹ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ। ਅਤੇ ਮਨਦੀਪ ਜੀ, ਕੀ ਸਿੱਟਾ ਕੋਈ ਨਿਕਲਿਆ ਕਿ ਯੂਨੀਵਰਸਿਟੀ ਵਾਲਿਆਂ ਨੇ ਪਿਛਲੇ 7-8 ਦਿਨ ਤੋਂ ਜਦੋਂ ਤੋਂ ਦਿਨ ਰਾਤ ਦਾ ਧਰਨਾ ਲੱਗਾ, ਬੱਚੇ ਠਰ ਰਹੇ ਨੇ ਉੱਥੇ,
ਕੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਤੁਹਾਡੇ ਨਾਲ ਕਦੇ ਗੱਲਬਾਤ ਜਥੇਬੰਦੀ ਨਾਲ ਕੀਤੀ ਹੋਵੇ ਜਾਂ ਜਿਹੜੇ ਵੀ ਤੁਸੀਂ ਦੋਸ਼ ਲਾਏ ਜਾਂ ਜਿਹੜੇ ਵੀ ਤੁਸੀਂ ਮੁੱਦੇ ਚੁੱਕੇ ਕਿ ਭਾਈ ਜਾਣ ਬੁੱਝ ਕੇ ਬੱਚੇ ਫੇਲ ਕੀਤੇ ਗਏ, ਕੋਈ ਪੇਪਰ ਰੀਚੈਕਿੰਗ ਜਾਂ ਕੁਛ ਹੋਰ, ਕੁਛ ਸਿੱਟਾ ਨਿਕਲਿਆ? ਹਾਂਜੀ, ਉਹਦੇ ਵਿੱਚ ਪਹਿਲੇ 3 ਦਿਨ ਕਿਸੇ ਨੇ ਆ ਕੇ, ਨਾ ਤਾਂ ਕਿਸੇ MP ਨੇ ਜਾਂ ਨਾ ਕਿਸੇ ਹੋਰ ਨੇ ਆ ਕੇ ਕੋਈ ਵਿਦਿਆਰਥੀਆਂ ਨੂੰ ਪੁੱਛਿਆ ਨਹੀਂ ਕਿ ਤੁਸੀਂ ਕਿਉਂ ਬੈਠੇ ਹੈਗੇ ਹੋ। ਜਦੋਂ ਅਸੀਂ ਰੈਲੀਆਂ ਕੀਤੀਆਂ, ਲਗਾਤਾਰ ਮਾਰਚ ਕੀਤੇ, ਉੱਥੇ ਅਸੀਂ ਪੱਕਾ ਮੋਰਚਾ ਲਾ ਲਿਆ ਮੀਡੀਆ ਦੇ ਵਿੱਚ ਸਾਰੇ ਜਿਹੜੀ ਹੈਗੀ ਆ ਉਹ ਗੱਲਬਾਤ ਸਾਹਮਣੇ ਆਈ, ਤਾਂ ਇੱਕ ਪ੍ਰੈਸ਼ਰ ਕ੍ਰੀਏਟ ਹੋਇਆ ਯੂਨੀਵਰਸਿਟੀ ਨੇ। ਕੱਲ੍ਹ ਰਾਤ ਸਾਨੂੰ ਬੜੇ ਸਾਜ਼ਿਸ਼ੀ ਤਰੀਕੇ ਦੇ ਨਾਲ, ਤੁਸੀਂ ਦੇਖੋ ਉਹਦੀ ਹਰ ਗੱਲ ਦੇ ਉੱਤੇ ਸਾਜ਼ਿਸ਼ ਹੈਗੀ ਆ। ਯੂਨੀਵਰਸਿਟੀ 9 ਵਜੇ ਓਪਨ ਹੁੰਦੀ ਹੈ ਅਤੇ 1 ਘੰਟਾ ਪਹਿਲਾਂ ਹੀ ਡੀਨ ਈਮੇਲ ਕਰ ਦਿੰਦਾ, ਜਿਹੜਾ ਡੀਨ ਮਤਲਬ ਮਹੀਨਾ ਰਿਪਲਾਈ ਨਹੀਂ ਕਰਦਾ ਸੀ ਉਹ ਡੀਨ ਯੂਨੀਵਰਸਿਟੀ ਦੇ ਵਿੱਚ। ਕੱਲ੍ਹ ਸੰਡੇ ਸੀਗਾ, ਸੋਰੀ ਮੰਡੇ ਸੀਗਾ, ਅਤੇ ਉਸ ਯੂਨੀਵਰਸਿਟੀ ਓਪਨ ਹੋਣ ਤੋਂ 1 ਘੰਟਾ ਪਹਿਲੇ ਆ ਗਿਆ, ਅਤੇ ਉਹ ਸਾਰੇ ਸਟੂਡੈਂਟਸ ਨੂੰ ਡਿਫਰੈਂਟ ਉਹਨੇ ਈਮੇਲਸ ਕੀਤੀਆਂ, ਸਾਰਾ ਦਿਨ ਲੰਘਾਇਆ। ਅਤੇ ਯੂਨੀਵਰਸਿਟੀ ਦੇ ਜਿਹੜੇ ਟੋਪ ਦੇ ਉੱਪਰਲੇ ਜਿਹੜੇ ਇਹਨਾਂ ਦੇ ਪ੍ਰੈਜੀਡੈਂਟ, ਵਾਈਸ ਪ੍ਰੈਜੀਡੈਂਟ, ਡਾਇਰੈਕਟਰ ਵਗੈਰਾ ਹੈਗੇ ਨੇ, ਉਹਨਾਂ ਨੇ ਸਾਰੇ ਜੂਮ ਮੀਟਿੰਗ ਦੇ ਰਾਹੀਂ ਕਨੈਕਟ ਹੋ ਗਏ, ਅਤੇ ਉਹਨਾਂ ਨੇ ਮੀਟਿੰਗ ਸਟੂਡੈਂਟਸ ਨਾਲ ਕੀਤੀ ਕੱਲ੍ਹ ਕਮੇਟੀ ਦੇ ਨਾਲ। ਤਾਂ ਉਹਦੇ ਵਿੱਚ ਉਹਨਾਂ ਨੇ ਇਹ ਮੰਨਿਆ ਹੈਗਾ ਕਿ ਪ੍ਰੋਫੈਸਰ ਦੀ ਕੁਤਾਹੀ ਕਰਕੇ, ਸਾਡੇ ਗ੍ਰੇਡਿੰਗ ਸਿਸਟਮ ਦੇ ਵਿੱਚ ਅਤੇ ਸਾਡੇ ਕਮਿਊਨੀਕੇਸ਼ਨ ਦੇ ਵਿੱਚ ਗੈਪ ਰਹਿਣ ਕਰਕੇ ਵਿਦਿਆਰਥੀਆਂ ਦੇ ਨਾਲ ਧੱਕਾ ਹੋਇਆ, ਅਤੇ ਅਸੀਂ 100 ਵਿਦਿਆਰਥੀਆਂ ਨੂੰ ਪਾਸ ਕਰ ਦਿੱਤਾ। ਇੱਕ ਤਾਂ ਉਹਨਾਂ ਨੇ ਇਹ ਕਿਹਾ, ਦੂਸਰਾ ਕਿਹਾ ਕਿ ਜਿਹੜੇ 32 ਸਟੂਡੈਂਟ ਹੈਗੇ ਆ ਉਹਨਾਂ ਦਾ ਅਸੀਂ ਰਿਵੈਲੂਏਟ ਕਰਾਂਗੇ, ਅਤੇ ਉਹਦੇ ਲਈ ਉਹਨਾਂ ਨੇ ਡੈਡਲਾਈਨ ਦਿੱਤੀ ਕਿ ਸ਼ੁੱਕਰਵਾਰ ਤੱਕ ਅਸੀਂ ਉਹਨਾਂ ਦਾ ਰਿਜ਼ਲਟ ਦੇ ਦਾਂਗੇ। ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਨੂੰ ਤੁਹਾਡੇ 'ਤੇ ਭਰੋਸਾ ਨਹੀਂ ਹੈ, ਯਕੀਨ ਨਹੀਂ ਹੈ, ਕਿਉਂਕਿ ਤੁਸੀਂ ਪਹਿਲੇ ਸਾਡਾ ਯਕੀਨ ਤੋੜ ਚੁੱਕੇ ਹੈਗੇ ਹੋ। ਅਤੇ ਇਹਨਾਂ ਵਿਦਿਆਰਥੀਆਂ ਦੇ ਬਾਰੇ ਦੇ ਵਿੱਚ ਪਹਿਲੀ ਗੱਲ ਤਾਂ ਸਾਨੂੰ ਇਹ ਸ਼ੰਕਾ ਖੜਾ ਹੋ ਗਿਆ ਕਿ ਹੁਣ ਤੁਸੀਂ ਫਟਾਫਟ ਕਿਸ ਤਰ੍ਹਾਂ ਉਹਨਾਂ ਦੇ ਪੋਰਟਲ ਦੇ ਉੱਤੇ ਤੁਸੀਂ ਵਾਰ ਵਾਰ ਛੇੜਛਾੜ ਕਰ ਰਹੇ ਹੋ, ਜਿੱਥੇ ਰਿਜ਼ਲਟ ਉਹਨਾਂ ਦਾ ਅਪਡੇਟ ਹੁੰਦਾ ਹੈਗਾ, ਕਿਸੇ ਵਿਦਿਆਰਥੀ ਦੇ 2 ਨੰਬਰ ਵਧਾ ਦਿੱਤੇ ਜਾਂਦੇ, ਕਿਸੇ ਦੇ ਘਟਾ ਦਿੱਤੇ ਜਾਂਦੇ ਆ। ਜਦੋਂ ਅਸੀਂ ਪਹਿਲੇ ਦਿਨ ਮੋਰਚਾ ਲਾਇਆ ਤਾਂ ਮੋਰਚੇ ਨੂੰ ਖੰਡਾਉਣ ਦੇ ਲਈ, ਫੁੱਟ ਪਾਉਣ ਦੇ ਲਈ 2 ਸਟੂਡੈਂਟ ਪਾਸ ਕਰਤੇ ਵੀ ਉਹ ਮੋਰਚੇ ਦਾ ਹਿੱਸਾ ਨਾ ਵੰਡ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਇਹ ਯੂਨੀਵਰਸਿਟੀ ਦੇ ਕੁਐਸਚਨ ਨੂੰ ਖੜਾ ਕਰਦੀਆਂ ਹੈਗੀਆਂ ਨੇ। ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ। ਮੈਂ ਫਿਰ ਦੁਬਾਰਾ ਤੁਹਾਡੇ ਤੋਂ ਇਸ ਗੱਲ ਦੇ ਉੱਤੇ ਸਟੈਂਪ ਮੋਹਰ ਲਵਾਉਣਾ ਚਾਹੁੰਦਾ ਕਿ 132 ਬੱਚੇ ਫੇਲ ਸੀ ਜੀ, 48 ਧਰਨੇ ਦੇ ਵਿੱਚ ਸ਼ਾਮਿਲ ਹੋਏ, ਹਾਂਜੀ 48, ਅਤੇ ਯੂਨੀਵਰਸਿਟੀ ਵਾਲਿਆਂ ਨੇ ਤੁਹਾਡੇ ਨਾਲ ਜ਼ੂਮ ਮੀਟਿੰਗ ਕਰਕੇ ਕਹਿਤਾ ਕਿ ਪ੍ਰੋਫੈਸਰ ਸਾਹਿਬ ਦੀ ਗਲਤੀ ਹੈ ਜਾਂ ਯੂਨੀਵਰਸਿਟੀ ਦੇ ਕਿਸੇ ਮਸਲੇ ਦੇ ਵਿੱਚ ਗਲਿਚ ਹੈ, ਅਤੇ ਅਸੀਂ 100 ਬੱਚਾ 132 'ਚੋਂ ਪਾਸ ਕਰਦੇ ਹਾਂ, ਉਹ ਬੱਚਿਆਂ ਦੀ ਕਾਬਲੀਅਤ ਦੇ ਸਿਰ 'ਤੇ ਜੀ। ਬਿਲਕੁਲ, ਇਹ ਉਹਨਾਂ ਨੇ ਕਿਹਾ ਕਿ ਅਸੀਂ ਇਹ 100 ਬੱਚਾ, ਸਾਨੂੰ ਵੀ ਇਹ ਸੀਗਾ ਕਿ 100 ਬੱਚਾ ਪਾਸ ਕਰਨ ਦਾ ਇੱਕ ਭਰੋਸਾ ਹੁੰਦਾ, ਇੱਕ ਤੁਸੀਂ ਕਰਤਾ ਔਲਰੇਡੀ, ਉਹਨਾਂ ਦੇ ਪੋਰਟਲ 'ਤੇ ਅਪਡੇਟ ਕਰੀ ਜਾ ਰਹੇ ਹੋ, ਉਹਨਾਂ ਨੂੰ ਈਮੇਲਸ ਭੇਜ ਰਹੇ ਹੋ, ਇਟ ਮੀਨਸ ਤੁਸੀਂ ਜਿਹੜਾ ਵੀਕਐਂਡ ਹੈਗਾ ਵੀਕਐਂਡ ਦੇ ਅੰਦਰ ਸਾਰਾ ਕੁਛ ਕੀਤਾ, ਜਦੋਂ ਪ੍ਰੋਟੈਸਟ ਚੱਲ ਰਿਹਾ ਸੀ ਸਟੂਡੈਂਟਸ ਦੇ ਨਾਲ ਗੱਲ ਕਰਨ ਦੀ ਬਜਾਏ ਤੁਸੀਂ ਉਹ ਸਾਰਾ ਬਣਾ ਲਿਆ। ਹੁਣ ਇੱਕ ਹੈਰਾਨੀ ਦੀ ਗੱਲ ਜਿਹੜੀ ਹੋਰ 1/2 ਘੰਟਾ ਪਹਿਲਾਂ ਹੀ ਸਾਹਮਣੇ ਆਈ ਹੈਗੀ ਆ, ਉਹ ਇਹ ਹੈਗੀ ਆ ਕਿ ਅਸੀਂ ਪ੍ਰੋਟੈਸਟ ਜਾਰੀ ਰੱਖਿਆ, ਅਸੀਂ ਇਹਨੂੰ ਮੰਨਦੇ ਹਾਂ ਕਿ ਸਾਡੀ ਵੱਡੀ ਜਿੱਤ ਹੈਗੀ ਆ ਵਿਦਿਆਰਥੀਆਂ ਦੀ, ਏਕੇ ਦੀ ਜਿੱਤ ਹੈਗੀ ਆ, ਸਭ ਤੋਂ ਵੱਡੀ ਗੱਲ ਆ ਕਿ ਉਹ ਸਿਦਕ ਨਾਲ ਲੜੇ। ਇਹਦੇ ਬਾਵਜੂਦ ਵੀ ਯੂਨੀਵਰਸਿਟੀ ਬਹੁਤ ਚਲਾਕੀ ਦੇ ਨਾਲ ਸਟੇਟਮੈਂਟ ਇਹ ਦੇ ਰਹੀ ਆ, ਰਿਟਨ ਦੇ ਵਿੱਚ ਤਾਂ ਫਿਲਹਾਲ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਇਆ, ਅਤੇ ਉਹ ਮੀਡੀਆ ਦੇ ਸਾਹਮਣੇ ਇਹ ਲੈ ਕੇ ਆ ਰਹੀ ਆ ਕਿ ਇਹਨਾਂ ਨੇ ਜੋ ਇਹ ਔਰਗਨਾਈਜੇਸ਼ਨਾਂ ਹੈਗੀਆਂ ਜਾਂ ਵਿਦਿਆਰਥੀ ਹੈਗੇ ਆ, ਇਹ ਬੇਲੋੜਾ ਵਿਵਾਦ ਖੜਾ ਕਰ ਰਹੇ ਆ। 100 ਬੱਚੇ ਤਾਂ ਆਲਰੇਡੀ ਪਾਸ ਸੀ, ਇਹ ਤਾਂ ਸਿਰਫ 32 ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਦਾ ਮਸਲਾ ਸੀ, ਜਾਣੀ ਉਹ ਇਹਦੇ 'ਚੋਂ ਬਚ ਕੇ ਨਿਕਲਣਾ ਚਾਹੁੰਦੇ ਆ। ਇੰਟਰਨਲ ਜਦੋਂ ਮੀਟਿੰਗਾਂ ਕਰਦੇ ਆ ਉਹਦੇ 'ਚ ਇਹ ਕਹਿ ਵੀ ਰਿਹਾ ਕਿ ਅਸੀਂ ਪ੍ਰੋਫੈਸਰ ਤੋਂ ਮਾਫ਼ੀ ਜਿਹੜੀ ਹੈਗੀ ਲਿਖਤੀ ਮੰਗਾਵਾਂਗੇ, ਅਸੀਂ ਉੱਥੇ ਕਾਰਵਾਈ ਕਰਾਂਗੇ। ਇੰਟਰਨਲ ਮੀਟਿੰਗ ਦੇ ਵਿੱਚ ਇਹ ਕਹਿ ਰਹੇ ਆ, ਇਟ ਮੀਨਜ਼ ਤੁਸੀਂ ਇਹ ਸਬਮਿਟ ਕਰ ਲਿਆ, ਐਡਮਿਟ ਕਰ ਲਿਆ, ਤੁਸੀਂ ਮੰਨ ਲਿਆ ਕਿ ਪ੍ਰੋਫੈਸਰ ਦੀ ਗਲਤੀ ਹੈ, ਤੁਸੀਂ ਇਹ ਵੀ ਮੰਨ ਲਿਆ ਤੁਸੀਂ ਜੇ 100 ਬੱਚੇ ਨੂੰ ਪਾਸ ਕਰਦੇ ਆ ਤਾਂ ਇਸ ਗੱਲ ਦੀ ਵਜਾਹਤ ਹੋ ਜਾਂਦੀ ਆ, ਜਾਇਜ਼ ਹੋ ਜਾਂਦੀ ਆ, ਵਾਜਬ ਹੋ ਜਾਂਦੀ ਆ ਕਿ ਵਿਦਿਆਰਥੀ ਜਾਇਜ਼ ਹੀ ਲੜ ਰਹੇ ਸੀ, ਉਹ ਜਾਣ ਬੁੱਝ ਕੇ ਨਹੀਂ ਕਹਿ ਰਹੇ ਸੀ ਫੇਲ ਹੋਏ ਨੂੰ ਪਾਸ ਕਰੋ। 2 ਗੱਲਾਂ 'ਤੇ ਮੋਹਰ ਲੱਗ ਗਈ, ਇੱਕ ਤਾਂ ਜਿਹੜੀ ਹੈਗੀ ਹੈ ਜਿਹੜੀ ਸਮਾਜ ਦੇ ਵਿੱਚ। ਮਨਦੀਪ ਜੀ, ਮੇਰਾ ਹੋਰ ਇੱਥੇ ਸਵਾਲ ਹੈ ਕਿ ਜਿਹੜੇ ਹੁਣ 100 ਬੱਚੇ ਪਾਸ ਕਰ ਦਿੱਤੇ ਗਏ ਆ, ਉਹਨਾਂ ਨੂੰ ਈਮੇਲਸ ਆ ਗਈਆਂ, ਕੀ ਉਹਨਾਂ ਨੂੰ ਪਹਿਲਾਂ ਫੇਲ ਦੀਆਂ ਈਮੇਲਸ ਵੀ ਆਈਆਂ ਹੋਈਆਂ? ਨਹੀਂ ਜੀ, ਉਹ ਫੇਲ ਦੀ ਈਮੇਲ ਨਹੀਂ ਹੁੰਦੀ, ਉਹਨਾਂ ਕੋਲ ਪੋਰਟਲ ਹੁੰਦਾ, ਪੋਰਟਲ ਦਾ ਸਕਰੀਨਸ਼ਾਟ ਵਗੈਰਾ ਸਬੂਤ ਹੋਣਗੇ ਬੱਚਿਆਂ ਦੇ ਕੋਲ? ਹਾਂਜੀ, ਉਹ ਵਿਦਿਆਰਥੀਆਂ ਦੇ ਸੀ ਉਹ, ਕਿਉਂਕਿ ਜਦੋਂ ਸਾਡੇ ਸਾਹਮਣੇ ਇਹ ਆ ਗਿਆ, ਜਦੋਂ ਯੂਨੀਵਰਸਿਟੀ ਇਹ ਕਹਿ ਰਹੀ ਹੈ ਕਿ 100 ਬੱਚਾ ਪਾਸ ਸੀ, ਇਹ ਤਾਂ 32 ਸਟੂਡੈਂਟਸ ਦਾ ਹੈਗਾ, ਉਹ ਅਸੀਂ ਰਿਵੈਲੂਏਟ ਕਰ ਰਹੇ ਹਾਂ। ਈਵਨ ਉਹਨਾਂ ਨੇ ਧਮਕੀ ਵੀ ਦਿੱਤੀ ਕੱਲ੍ਹ ਮੀਟਿੰਗ ਦੇ ਵਿੱਚ ਵੀ, ਜੇ ਤੁਸੀਂ ਮੀਡੀਆ ਦੇ ਸਾਹਮਣੇ ਇਸ ਤਰ੍ਹਾਂ ਕਰੋਗੇ, ਆ ਕੇ ਦੱਸੋਗੇ ਅੰਦਰਲੀਆਂ ਗੱਲਾਂ, ਤਾਂ ਫਿਰ ਅਸੀਂ ਜਾਣੀ ਸੋਚਣ ਲਈ ਮਜਬੂਰ ਹੋਵਾਂਗੇ। ਤਾਂ ਅਸੀਂ ਉਹਨਾਂ ਨੂੰ ਸਾਫ਼ ਸਾਫ਼ ਕਹਿਤਾ ਵੀ ਅਸੀਂ, ਸਾਡਾ ਕੋਈ ਲੁਕਮਾਸ਼ਿਪ ਮਾ ਏਜੰਡਾ ਨਹੀਂ ਹੈ, ਅਸੀਂ ਸਾਨੂੰ ਤੁਹਾਡੇ ਇਹ ਜਿਹੜਾ ਹੈਗਾ ਮਨਜ਼ੂਰ ਨਹੀਂ। ਜੇ ਤੁਸੀਂ ਹੁਣ 100 ਨੂੰ ਪਾਸ ਕਰਕੇ ਫੇਲ ਕਰੋਗੇ ਤਾਂ ਇਹ ਵੀ ਤੁਹਾਡੇ ਅਗੇਂਸਟ ਹੀ ਜਾਊਗਾ, ਅਤੇ ਅਸੀਂ ਜਿਹੜਾ ਹੈਗਾ 32 ਵਿਦਿਆਰਥੀਆਂ ਦੇ ਲਈ ਜਾਇਜ਼ ਜਿਹੜਾ ਉਹਨਾਂ ਦਾ ਕ੍ਰਾਈਟੀਰੀਆ ਜਿਹੜਾ ਅਸੀਂ ਉਹਨਾਂ ਕੋਲ ਰੱਖਿਆ ਹੈਗਾ,
ਤੇ ਉਹ ਅਸੀਂ ਉਹਨਾਂ ਨੂੰ ਕਿਹਾ ਕਿਉਂਕਿ ਸਾਨੂੰ ਕਿਤੇ ਨਾ ਕਿਤੇ ਸ਼ੰਕਾ ਹੈਗਾ ਕਿ ਹੁਣ ਉਹ ਜਿਹੜੇ ਸੰਘਰਸ਼ ਦੇ ਵਿੱਚ ਆਏ ਹੋਏ ਵਿਦਿਆਰਥੀ ਆ ਮੋਰਚੇ ਦੇ ਵਿੱਚ ਉਹਨਾਂ ਨੂੰ ਉਹ ਟਾਰਗੇਟ ਕਰਕੇ ਕਿਤੇ ਨਾ ਕਿਤੇ ਬਦਲਾ ਲਊ ਕਾਰਵਾਈ ਦੀ ਜਿਹੜੀ ਹੈਗੀ ਆ ਉਹ ਧਾਕ ਦੇ ਵਿੱਚ ਹੈਗੇ ਨੇ ਤੇ ਇਸ ਕਰਕੇ ਅਸੀਂ ਉਹ ਜਿਹੜਾ ਮੋਰਚਾ ਹੈਗਾ ਉਹ ਜਾਰੀ ਰੱਖ ਰਹੇ ਹਾਂ ਕਿ ਜੋ ਪ੍ਰੋਪਰ ਪ੍ਰੋਸੀਜਰ ਹੈਗਾ ਜਿਹੜਾ ਵਿਦਿਆਰਥੀਆਂ ਤੋਂ ਫੀਸ ਹੈਗੀ ਆ ਉਹ ਫੀਸ ਨਾ ਲਈ ਜਾਵੇ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਰਿਵੈਲਿਊਏਟ ਕੀਤਾ ਜਾਵੇ ਗ੍ਰੇਡਿੰਗ ਸਿਸਟਮ ਤੇ ਇਸ ਪ੍ਰੋਫੈਸਰ ਤੋਂ ਨਾ ਕਰਾਇਆ ਜਾਵੇ ਇਹ ਵਿਦਿਆਰਥੀ ਮੰਗ ਕੀਤੀ ਹੈ ਵਿਦਿਆਰਥੀਆਂ ਨੇ ਅੱਜ ਤੱਕ ਕਿਤੇ ਵੀ ਇਹ ਮੰਗ ਨਹੀਂ ਕੀਤੀ ਕਿ ਸਾਨੂੰ ਪਾਸ ਕੀਤਾ ਜਾਵੇ ਵਿਦਿਆਰਥੀਆਂ ਨੇ ਇਹ ਕਿਹਾ ਕਿ ਪ੍ਰੋਪਰ ਪ੍ਰੋਸੀਜਰ ਉਹਦੇ ਤਹਿਤ ਸਾਰੇ ਸਾਲ ਦਾ ਜੋ ਦੇਖੋ ਤੁਸੀਂ ਇੱਕ ਹਾਲਾਤ ਪੈਦਾ ਕਰਤੇ ਬੱਚਿਆਂ ਦੇ ਸਾਹਮਣੇ ਕਿ ਉਹ ਹਾਲਾਤ ਉਹਨਾਂ ਨੂੰ ਆਟੋਮੈਟਿਕਲੀ ਇਸ ਗੱਲ ਵੱਲ ਲਿਜਾ ਰਿਹਾ ਵੀ ਉਹਨਾਂ ਨੂੰ ਤੁਸੀਂ ਫੇਲ ਕਰਨ ਦਾ ਤੁਹਾਡਾ ਮਨਸ਼ਾ ਹੈ ਪੂਰ ਜਿਹੜਾ ਸਟੱਡੀ ਨੂੰ ਤੁਸੀਂ ਮਿਆਰ ਹੁਣ ਅਸੀਂ ਅਲਗੋਮਾ ਯੂਨੀਵਰਸਿਟੀ ਦਾ ਉੱਦਾਂ ਸਾਡੇ ਕੋਲ ਅੰਟਾਰੀਓ ਦੇ ਸਾਰੇ ਕਾਲਜ ਯੂਨੀਵਰਸਿਟੀਆਂ ਦਾ ਚਿੱਠਾ ਹੈਗਾ ਪਰ ਅਲਗੋਮਾ ਯੂਨੀਵਰਸਿਟੀ ਦੇ ਵਿੱਚ ਹੈਰਾਨੀਜਨਕ ਤੁਹਾਨੂੰ ਕੁਛ ਗੱਲਾਂ ਜੇ ਟਾਈਮ ਇਜਾਜ਼ਤ ਦਿੰਦਾ ਤਾਂ ਸ਼ੇਅਰ ਕਰਦੇ ਹਾਂ ਕਿ ਇਹ ਸਾਨੂੰ ਸ਼ੰਕੇ ਕਿੱਥੋਂ ਪੈਦਾ ਹੁੰਦੇ ਆ ਇੱਕ ਡਾਟਾ ਹੈਗਾ ਕਿ 2017-18 ਦੇ ਵਿੱਚ ਜਿਹੜਾ ਇੱਕ ਡੋਮੈਸਟਿਕ ਸਟੂਡੈਂਟ ਆ ਉਹ $2,519 ਫੀਸ ਦਿੰਦਾ ਸੀ 2020-21-22 ਦੇ ਵਿੱਚ ਉਹਨਾਂ ਦੀ ਫੀਸ ਘਟਾ ਕੇ ਤੁਸੀਂ 7,938 ਕਰਤੀ ਮਤਲਬ ਡੋਮੈਸਟਿਕ ਸਟੂਡੈਂਟਸ ਦੀ ਫੀਸ ਥੱਲੇ ਜਾ ਰਹੀ ਹੈ ਜਦੋਂ ਤੁਸੀਂ ਸਮਾਨ ਬਰਾਬਰ ਸਿੱਖਿਆ ਦੀ ਗੱਲ ਕਰਦੇ ਹੋ ਤਾਂ ਉਹਦੇ ਵਿੱਚ ਮਤਲਬ ਇੱਕ ਗੱਲ ਇਹ ਸ਼ੋਅ ਕਰਦੇ ਆ ਕਿ ਡੋਮੈਸਟਿਕ ਸਟੂਡੈਂਟ ਦੀ ਫੀਸ ਥੱਲੇ ਜਾ ਰਹੀ ਹੈ ਜਦਕਿ ਹੁਣ ਸਾਡਾ ਉਹਨਾਂ ਨਾਲ ਕੋਈ ਵਿਰੋਧ ਨਹੀਂ ਹੈ ਇੰਟਰਨੈਸ਼ਨਲ ਸਟੂਡੈਂਟ ਦੀ ਜਿਹੜੀ ਫੀਸ ਆ ਉਹ 32,380 ਸੀ ਸਾਲ 2017-18 'ਚ ਬਟ ਹੁਣ ਉਹ 42,185 ਹੋ ਗਈ ਜੀ ਇਹ ਫੀਸ ਦੇ ਵਿੱਚ ਵਾਧਾ ਹੋਇਆ ਇੱਕ ਇਹ ਹੈ ਵੀ ਅੰਟਾਰੀ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਹੈਗੀਆਂ ਨੇ ਉਹਦੇ ਵਿੱਚੋਂ ਜਿਹੜਾ ਇਹਨਾਂ ਦਾ ਐਨੂਅਲ ਡੈਫੀਸਿਟ ਅਤੇ ਸਰਪਲਸ ਆ ਘਾਟਾ ਅਤੇ ਜਿਹੜਾ ਵਾਧਾ ਹੈਗਾ ਇਹਨਾਂ ਦਾ ਉਹਦੇ ਵਿੱਚੋਂ ਅੰਟਾਰੀਓ ਦੀਆਂ ਬਾਕੀ ਸਾਰੀ ਯੂਨੀਵਰਸਿਟੀਆਂ ਜਦੋਂ COVID-19 ਸੀਗਾ ਉਹ ਥੱਲੇ ਨੂੰ ਗਈਆਂ ਡੈਫੀਸਿਟ 'ਚ ਗਈਆਂ ਅਤੇ ਇਹ ਇਕੱਲੀ ਇੱਕੋ ਇੱਕ ਯੂਨੀਵਰਸਿਟੀ ਸੀ ਜਿਹੜੀ ਸਰਪਲਸ 'ਚ ਗਈ ਬਾਕੀ ਸਾਰੀ ਯੂਨੀਵਰਸਿਟੀ ਇੱਧਰ ਨੂੰ ਗਈਆਂ ਇੱਕ ਮਨਦੀਪ ਜੀ ਮੈਨੂੰ ਇੱਕ ਚੀਜ਼ ਹੋਰ ਜ਼ਰੂਰ ਦੱਸਿਓ ਕਿ ਚਲੋ 32 ਸਟੂਡੈਂਟ ਰਹਿ ਗਏ ਕਿਉਂਕਿ ਅਸੀਂ ਇੱਦਾਂ ਤਾਂ ਨਹੀਂ ਹੋਊਗਾ ਕਿ ਤੁਸੀਂ ਹੁਣ ਦਬਾਅ ਪਾਓਗੇ ਕਿ ਸਾਰੇ ਦੇ ਸਾਰੇ ਪਾਸ ਕੀਤੇ ਜਾਣ ਜੇ ਕੁਝ ਇੱਕ ਬੱਚੇ ਆਪਣੀ ਕਮਜ਼ੋਰੀ ਦੇ ਕਰਕੇ ਫੇਲ ਹੋਣਗੇ ਤਾਂ ਫਿਰ ਕਿਤੇ ਕਈ ਵਾਰੀ ਇੱਦਾਂ ਵੀ ਹੁੰਦਾ ਹੁਣ ਤਾਂ ਧਰਨਾ ਲੱਗਾ ਬਈ ਸਾਰੇ ਪਾਸ ਕਰਾ ਕੇ ਉੱਠਣਾ ਨਹੀਂ ਜੀ ਇਹ ਬਿਲਕੁਲ ਇਸ ਤਰ੍ਹਾਂ ਪਹਿਲੇ ਦਿਨ ਤੋਂ ਹੀ ਹੈ ਨਹੀਂ ਸੀ ਇਹ ਗੱਲ ਕਦੇ ਵੀ ਆਰਗੇਨਾਈਜੇਸ਼ਨ ਨੇ ਦੇ ਕੁਛ ਪ੍ਰੋਪੇਗੰਡਾ ਹੋਇਆ ਸੀ ਉਹਦੇ ਵੱਲ ਧਿਆਨ ਨਹੀਂ ਦਿੱਤਾ ਕਦੇ ਵੀ ਆਰਗੇਨਾਈਜੇਸ਼ਨ ਨੇ ਅਫੀਸ਼ੀਅਲੀ ਕੋਈ ਕਿਤੇ ਨਹੀਂ ਕਿਹਾ ਸਾਡੇ ਡਿਮਾਂਡ ਜਿਹੜੇ ਅਸੀਂ ਡਿਮਾਂਡ ਚਾਰਟਰ ਵਗੈਰਾ ਮੈਮੋਰੰਡਮ ਵਗੈਰਾ ਐਮ ਪੀਜ਼ ਨੂੰ ਭੇਜੇ ਉਹ ਸਾਡਾ ਇਸ ਗੱਲ ਦਾ ਸਬੂਤ ਆ ਅਸੀਂ ਉਹ ਤੁਹਾਨੂੰ ਭੇਜ ਸਕਦੇ ਹਾਂ ਡੀਨ ਨੂੰ ਵੀ ਭੇਜਿਆ ਉਹ ਉਸ ਉੱਥੇ ਕਿਤੇ ਵੀ ਅਸੀਂ ਇਹ ਮੰਗ ਨਹੀਂ ਕੀਤੀ ਅਸੀਂ ਉੱਥੇ ਜਿਹੜੀਆਂ ਮੰਗਾਂ ਕੀਤੀਆਂ ਉਹਦੇ ਵਿੱਚ ਸਾਫ਼ ਸਾਫ਼ ਹੈਗਾ ਕਿ ਪ੍ਰੋਪਰ ਪ੍ਰੋਸੀਜਰ ਜਿਹੜਾ ਹੈਗਾ ਉਹ ਫੋਲੋ ਕਰਕੇ ਅਤੇ ਵਿਦਿਆਰਥੀਆਂ ਤੋਂ ਜਿਹੜਾ 3,350 ਫੀਸ ਤੁਸੀਂ ਲੈ ਰਹੇ ਹੋ ਦੁਬਾਰਾ ਐਗਜ਼ਾਮ ਟੈਸਟ ਦੇਣ ਦੀ ਅਤੇ ਉਹ ਵੀ 4 ਮਹੀਨੇ ਵੇਟ ਕਰਕੇ ਉਹਦੇ ਲਈ ਇਹਨਾਂ ਨੇ ਡੇਟ ਰੱਖਤੀ ਮਤਲਬ ਵੀ ਇਹ ਤੋਂ ਬਾਅਦ ਅਸੀਂ ਨਹੀਂ ਉਹ ਕਰਾਂਗੇ ਵੀ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਵੀ ਉਹ ਉਸ ਤਰੀਕੇ ਦੇ ਨਾਲ ਉਹਨਾਂ ਦਾ ਟੈਸਟ ਲਿਆ ਜਾਵੇ ਜਾਂਦੀ ਅਸੀਂ ਕਦੇ ਵੀ ਨਹੀਂ ਇਹ ਕਿਹਾ ਵੀ ਫੇਲ ਹੋਏ ਵਿਦਿਆਰਥੀ ਨੂੰ ਪਾਸ ਕਰੋ ਹੁਣ ਵੀ ਸਾਡਾ ਇਹ ਹੈਗਾ ਵੀ 32 ਸਟੂਡੈਂਟਸ ਨੂੰ ਇਹ ਨਹੀਂ ਹੈ ਕਿ ਧਰਨੇ ਦੇ ਜ਼ੋਰ ਦੇ ਉੱਤੇ ਜਾਂ ਮੋਰਚੇ ਦੇ ਜ਼ੋਰ ਦੇ ਉੱਤੇ ਅਸੀਂ ਉਹਨਾਂ ਨੂੰ ਧੱਕੇ ਨਾਲ ਪਾਸ ਕਰਾਉਣਾ ਚਾਹੁੰਦੇ ਹਾਂ ਹਜੇ ਵੀ ਸਾਡਾ ਇਹ ਹੈ ਕਿ ਇਹਨੂੰ ਪਾਰਦਰਸ਼ੀ ਕਰੋ ਤੁਹਾਡਾ ਹਜੇ ਵੀ ਸ਼ੱਕੀ ਆ ਤੁਸੀਂ ਹਲੇ ਵੀ ਜਿਹੜੇ 100 ਸਟੂਡੈਂਟਸ ਨੂੰ ਫੇਲ ਕੀਤਾ ਉਹਨੂੰ ਤੁਸੀਂ ਬੜੀ ਚਲਾਕੀ ਨਾਲ ਕਹਿ ਰਹੇ ਹੋ ਕਿ ਉਹ ਤਾਂ ਪਹਿਲੇ ਪਾਸ ਸੀ ਉਹ ਫੇਲ ਨਹੀਂ ਸੀ ਇਹ ਤਾਂ ਆਰਗੇਨਾਈਜੇਸ਼ਨ ਅਤੇ ਜਿਹੜੇ ਸਟੂਡੈਂਟ ਹੈਗੇ ਉਹ ਰੌਲਾ ਪਾ ਰਹੇ ਨੇ ਮੈਂ ਮਨਦੀਪ ਜੀ ਫਿਰ ਇੱਕ ਵਾਰੀ ਦੁਬਾਰਾ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੇ 100 ਬੱਚੇ ਪਾਸ ਕੀਤੇ ਆ ਉਹ ਬੱਚੇ ਪਹਿਲਾਂ ਫੇਲ ਸੀ ਕਿ ਪੋਰਟਲ ਦੇ ਸਕਰੀਨਸ਼ਾਟ ਵਗੈਰਾ ਬੱਚਿਆਂ ਕੋਲ ਹੈਗੇ ਕਿ ਸਾਨੂੰ ਪਹਿਲਾਂ ਫੇਲ ਕੀਤਾ ਗਿਆ ਸੀ ਹਾਂਜੀ ਉਹ ਬੱਚਿਆਂ ਕੋਲ ਹੈ ਦੇਖੋ ਹੁਣ ਜਿਹੜੇ 32 ਸਟੂਡੈਂਟ ਨੇ ਉਹਨਾਂ ਦੇ ਵਿੱਚ ਵੀ ਕਿਵੇਂ ਚਲਾਕੀਆਂ ਹੋ ਰਹੀਆਂ ਹੈਗੀਆਂ ਨੇ ਕਿ ਕੱਲ੍ਹ ਤੱਕ ਜਿਹੜੇ ਸਟੂਡੈਂਟ ਦੇ 25 ਮਾਰਕਸ ਹੈਗੇ ਨੇ ਉਹਨਾਂ ਦੇ 49 ਕਰਤੇ ਜਾਂਦੀ ਉਹਦੇ ਵਿੱਚ ਲਗਾਤਾਰ ਛੇੜਛਾੜ ਹੋ ਰਹੀ ਆ ਵੀ ਕਿਤੇ ਵਧਾ ਦਿੰਦੇ ਕਿਤੇ ਘਟਾ ਦਿੰਦੇ ਆ ਦੇਖੋ ਇਹ ਗੱਲ ਇਹ ਜਿਹੜੇ ਸਟੂਡੈਂਟਸ ਹੈਗੇ ਉਹਨਾਂ ਕੋਲ ਉਹ ਸਾਰੇ ਸਬੂਤ ਹੈਗੇ ਆ ਉਹ ਬਕਾਇਦਾ ਉਹਨਾਂ ਨੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਰੇ ਕੁਲੈਕਟ ਕਰਕੇ ਤੁਸੀਂ ਬਕਾਇਦਾ PDF ਫਾਈਲ ਬਣਾ ਕੇ ਉਹ ਮੀਡੀਆ ਨੂੰ ਜਾਰੀ ਕਰੋ ਅਸੀਂ ਤੁਹਾਨੂੰ ਉਹ ਪ੍ਰੋਵਾਈਡ ਕਰਵਾਵਾਂਗੇ ਸਾਰੇ ਮੀਡੀਆ ਨੂੰ ਅਤੇ ਸਾਡੇ ਕੋਲ ਉਹ ਹੈਗੇ ਨੇ ਪ੍ਰੋਫੈਸਰ ਦੀਆਂ ਈਮੇਲਸ ਵਗੈਰਾ ਵੀ ਹੈਗੀਆਂ ਨੇ ਅਤੇ ਕੁਛ ਚੀਜ਼ਾਂ ਕੌਨਫੀਡੈਂਸ਼ੀਅਲ ਨੇ ਜਿਹਨੂੰ ਵਿਦਿਆਰਥੀ ਨਹੀਂ ਕਰ ਸਕਦੇ ਅਤੇ ਹਾਂਜੀ ਠੀਕ ਹੈ ਜੀ ਅਸੀਂ ਬਿਲਕੁਲ ਇਹ ਚਾਹੁੰਦੇ ਹਾਂ ਕਿ ਜੋ ਕਾਨੂੰਨ ਹੈ ਕਾਨੂੰਨ ਦੇ ਮੁਤਾਬਕ ਰਹਿ ਕੇ ਸਾਰਾ ਕੁਛ ਹੋਵੇ ਤਾਂ ਚੰਗਾ ਮੈਂ ਮਨਦੀਪ ਜੀ ਜਾਂਦਿਆਂ ਜਾਂਦਿਆਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿ ਜੇ 32 ਵਿਦਿਆਰਥੀਆਂ ਬਾਰੇ ਜਿਹੜਾ ਮੁਲਾਂਕਣ ਉਹਨਾਂ ਦਾ ਕਰਨਾ ਹੈ ਉਹ ਸਾਰਾ ਕੁਛ ਹੋ ਜਾਂਦਾ ਅਤੇ ਉਹਦੇ ਤੋਂ ਬਾਅਦ ਫਿਰ ਵਿਦਿਆਰਥੀ ਘਰੋ ਘਰੀ ਜਾਣਗੇ ਦੁਬਾਰਾ ਪੜ੍ਹਾਈਆਂ ਸਟਾਰਟ ਕਰਨਗੇ ਆਪਣੇ ਕੰਮਾਂ ਧੰਦਿਆਂ 'ਤੇ ਲੱਗਣਗੇ ਜਾਂ ਫਿਰ ਚਲਾਈ ਰੱਖਣਾ ਕੰਮ ਜੀ ਇਹ ਨਹੀਂ ਬਿਲਕੁਲ ਨਹੀਂ ਜੀ ਜਦੋਂ ਵੀ ਇਹ ਮਸਲਾ ਉਹਨਾਂ ਦਾ ਹੱਲ ਹੁੰਦਾ ਹੈਗਾ ਜੇ ਉਹਨਾਂ ਨੂੰ ਭਰੋਸਾ ਬੁਝਾਇਆ ਜਾਂਦਾ ਯਕੀਨ ਬਣਾਇਆ ਜਾਂਦਾ ਤਾਂ ਉਹ ਬਿਲਕੁਲ ਵਿਦਿਆਰਥੀ ਨਹੀਂ ਚਾਹੁੰਦਾ ਕੋਈ ਵਿਦਿਆਰਥੀ ਨਹੀਂ ਚਾਹੁੰਦਾ ਇੰਨੀ ਠੰਡ ਦੇ ਵਿੱਚ ਅੱਜ ਸਨੋਹ ਇੰਨੀ ਜ਼ਿਆਦਾ ਪੈ ਰਹੀ ਆ ਇੰਨੀ ਠੰਡ ਦੇ ਵਿੱਚ ਵਿਦਿਆਰਥੀ ਉੱਥੇ ਕੁਝ ਵੀ ਘਟਨਾ ਵਾਪਰ ਸਕਦੀ ਹੈਗੀ ਆ ਅਤੇ ਉਹ ਸ਼ਰਮਨਾਕ ਯੂਨੀਵਰਸਿਟੀ ਲਈ ਵੀ ਹੋਊਗੀ ਅਤੇ ਕਿਤੇ ਕੈਨੇਡੀਅਨ ਸਰਕਾਰ ਨੂੰ ਕੰਮਾ ਗੱਟਾ ਮਾਰੂ ਵਾਂਗੂ
ਨੂੰ ਦੁਬਾਰਾ ਕਿਤੇ 100 ਸਾਲ ਬਾਅਦ ਇਹਦਾ ਪਛਤਾਵਾ ਨਾ ਰਹੇ ਅਤੇ ਇਸ ਕਰਕੇ ਇਹਦੇ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਸਾਡਾ ਕੰਸਰਨ ਇਹ ਆ ਕਿ ਵਿਦਿਆਰਥੀਆਂ ਨੂੰ ਇਨਸਾਫ਼ ਮਿਲੇ, ਨਾ ਕਿ ਧਰਨਾ ਲਾਉਣਾ ਕੋਈ ਸ਼ੌਂਕ ਹੈ। ਇਹਨਾਂ ਮੁਲਕਾਂ ਦੇ ਵਿੱਚ ਆ ਕੇ ਆਪਣਾ ਕੰਮ ਧੰਦਾ ਛੱਡ ਕੇ ਜਦੋਂ ਪਹਿਲੇ ਮਹਿੰਗਾਈ ਵੱਧ ਰਹੀ ਹੈਗੀ ਆ, ਹਾਲਾਤ ਬਹੁਤ ਪਹਿਲੇ ਨਾਜ਼ੁਕ ਚੱਲ ਰਹੇ ਆ, ਉਹਨਾਂ ਦੀ GST ਵਧੀ ਹੋਈ ਆ, ਫੀਸਾਂ ਦਾ ਬੋਝ ਹੈਗਾ ਉਹਨਾਂ ਦੇ ਉੱਤੇ, ਪੜ੍ਹਾਈ ਦਾ ਵੀ ਬੋਝ ਹੈਗਾ, ਤਾਂ ਬਹੁਤ ਸਾਰੇ ਜਿਹੜੇ ਅਕੋਮੋਡੇਸ਼ਨ ਦਾ ਵੀ ਮਹਿੰਗਾ ਹੋ ਗਿਆ, ਜਿਹੜੀ ਕਿਉਂਕਿ ਮਹਿੰਗਾਈ ਦੀ ਵਜ੍ਹਾ ਕਰਕੇ ਸਾਰੀਆਂ ਹਾਲਤਾਂ ਉਹਨਾਂ ਲਈ ਬਹੁਤ ਮੁਸ਼ਕਲ ਹੈਗੀਆਂ, ਨਵੇਂ ਪ੍ਰਵਾਸੀਆਂ ਲਈ ਤਾਂ ਹੋਰ ਵੀ ਮੁਸ਼ਕਲ ਹੋ ਜਾਂਦਾ। ਇਸ ਕਰਕੇ ਉਹ ਵਿਦਿਆਰਥੀ ਜੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਤਾਂ ਉਹ ਧਰਨੇ ਤੋਂ ਵਾਪਸ ਚਲੇ ਜਾਣਗੇ। ਉਹਨਾਂ ਨੇ ਕੱਲ੍ਹ ਰਾਤ ਵੀ ਇਹ ਕਿਹਾ ਕਿ ਤੁਸੀਂ ਇਹ ਮੰਗਾਂ ਮੰਨ ਲਓ, ਅਸੀਂ ਰਾਈਟ ਵੇ ਜਿਹੜਾ ਹੈਗਾ ਉਹਦਾ ਪ੍ਰੋਟੈਸਟ ਉਹ ਸਮਾਪਤ ਕਰ ਦਾਂਗੇ। ਮਨਦੀਪ ਜੀ ਤੁਸੀਂ ਜੁੜੇ, ਤੁਹਾਡਾ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਥੈਂਕ ਯੂ ਜੀ, ਧੰਨਵਾਦ ਜੀ, ਮਿਹਰਬਾਨੀ ਜੀ। ਸੋ ਮਨਦੀਪ ਸਿੰਘ ਜੀ ਮੋਂਟਰੀਅਲ ਯੂਥ ਸਟੂਡੈਂਟ ਆਰਗੇਨਾਈਜੇਸ਼ਨ ਤੋਂ ਸਾਡੇ ਨਾਲ ਜੁੜੇ ਸੀ। ਪਿਛਲੇ ਇੱਕ ਹਫ਼ਤੇ ਤੋਂ ਵੀ ਉੱਪਰ ਸਮਾਂ ਹੋ ਗਿਆ, ਵਿਦਿਆਰਥੀ ਬ੍ਰੈਂਪਟਨ ਦੀ ਉਸ ਯੂਨੀਵਰਸਿਟੀ ਦੇ ਸਾਹਮਣੇ ਧਰਨੇ 'ਤੇ ਬੈਠੇ ਆ। ਅਸੀਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਕਿ ਪਲੇਟਫਾਰਮ ਖੁੱਲ੍ਹਾ ਹੈ, ਜੇ ਤੁਸੀਂ ਆਪਣਾ ਪੱਖ ਅਲਗੋਮਾ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੇ ਕੋਈ ਰੱਖਣਾ ਤਾਂ ਤੁਸੀਂ ਰੱਖ ਸਕਦੇ ਹੋ, ਪਲੇਟਫਾਰਮ ਤੁਹਾਡੇ ਲਈ ਖੁੱਲ੍ਹਾ। ਅਤੇ ਜੇ ਇਹ ਸਾਰੀਆਂ ਗੱਲਾਂ ਜੋ ਮਨਦੀਪ ਸਿੰਘ ਹੋਰਾਂ ਨੇ ਕਹੀਆਂ ਕਿ ਭਾਈ ਬੱਚਿਆਂ ਨੂੰ ਪਹਿਲਾਂ ਫੇਲ ਕੀਤਾ ਗਿਆ ਫਿਰ ਪਾਸ ਕੀਤਾ ਗਿਆ, ਅਤੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੱਟ ਹੋਏਗੀ, ਕਿਉਂਕਿ ਇਹਨਾਂ ਮੁਲਕਾਂ ਦੇ ਵਿੱਚ ਜਿੱਥੇ ਆਮ ਬੰਦਾ ਇਹ ਮੰਨ ਕੇ ਚੱਲਦਾ ਕਿ ਭਾਈ ਝੂਠ ਨਾਲ ਦੀ ਕੋਈ ਚੀਜ਼ ਨਹੀਂ ਹੁੰਦੀ, ਸਾਰਾ ਕੁਝ ਇਮਾਨਦਾਰੀ ਦੇ ਸਿਰ ਦੇ ਉੱਤੇ ਚੱਲਦਾ, ਪਰ ਜੇ ਕਿਤੇ ਇਹ ਸਾਰਾ ਕੁਝ ਹੋ ਰਿਹਾ ਤਾਂ ਉਹਨੂੰ ਜ਼ਰੂਰ ਥਾਂ ਸਿਰ ਕਰਨ ਦੀ ਜਿਹੜੀ ਉਹ ਲੋੜ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰਾ ਕੁਝ ਸਿਸਟਮ ਜਿਹੜਾ ਉਹ ਦਰੁਸਤ ਹੋਵੇ, ਵਿਦਿਆਰਥੀਆਂ ਦੇ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਖੜੀ ਹੋਵੇ, ਪ੍ਰਬੰਧਕਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਪਰ ਜਿਹੜੇ ਵਿਦਿਆਰਥੀ ਹੁਣ ਇੰਨੀ ਠੰਡ ਦੇ ਵਿੱਚ ਬਰਫ਼ਬਾਰੀ ਦੇ ਵਿੱਚ ਧਰਨੇ ਦੇ ਉੱਤੇ ਬੈਠੇ ਆ, ਜੇ ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਪੱਖਪਾਤ ਹੋਇਆ ਤਾਂ ਉਹਦਾ ਇਨਸਾਫ਼ ਜਿਹੜਾ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ। ਸੋ ਮੈਨੂੰ ਪਰਮਵੀਰ ਸਿੰਘ ਬਾਠ ਨੂੰ ਇੱਥੇ ਦਿਓ ਗਿਆ, ਦੇਖਦੇ ਰਹਿਣਾ ਪ੍ਰਾਈਮੇਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।